जस टीवी देख रहे हो तुसी, मैं केपी सिंह टू द पॉइंट में तुहाडा सब का स्वागत करदा। पंजाब दे विच जिवें जिवें 2022 का सियासी दंगा नेड़े आता जाता, उवें उवें ही जिहड़ियां सियासी धिरां वड्डे वड्डे ऐलान, वड्डे वड्डे दावे, वड्डे वड्डे वादे करदियां पईआं। अरविंद केजरीवाल ने मुफ्त बिजली 300 यूनिट देण दा ऐलान किया, उस तो बाद कैप्टन अमरिंदर सिंह दी सरकार ते दबाव वधदा जा रहा, तो वह भी हौली हौली करके नवे फैसले जिहड़े लैण वल अगे वधदे पए आ। आजादी गुलाटियां दे परिवार भी उन्हां विच इक है। इस दे नाल ही सुखबीर सिंह बादल श्रोमणी अकाली दल दे प्रधान, उन्होंने भी ऐलान कर दिता है कि शहीद किसानों के परिवारों के नौकरियां दित्तियां जाणगियां, पहली कैबिनेट विच ही फैसले हो जाएंगे जदों उन्हां दी सरकार आ जाएगी। तो भारतीय जनता पार्टी अपने अलग तरीके नाल पॉलिटिक्स करती पी है, अकाली दल नाल BSP खड़ा होया, बहुत सारे सवाल है BJP दलित चेहरियां ते सियासत खेडदी पी है। असीं इक्को सवाल पुछांगे, पंजाब च किहड़े कार्ड नाल मिलेगी कुर्सी, वड्डा सवाल जिहड़ा इस डिबेट दे विच असीं पुछांगे। वड्डा सवाल इह पुछांगे असीं 2022 दे सियासी दंगल च किहड़े दा वाला रोड मैप मंगदा पंजाब। इस सवाल ते बहस करांगे ते पैनल साडे नाल मौजूद आ, उहनां दा तारफ करवाउणा फटाफट ते उस तों बाद डिबेट शुरू करदे। प्रोफेसर मनजीत सिंह पोलिटिकल एनालिस्ट ने, प्रोफेसर मनजीत सिंह तों समझण दी कोशिश करांगे कि पंजाब किहड़े मुद्दियां ते वोटां पावेगा। प्रोफेसर मनजीत सिंह तुहाडा बहुत स्वागत है। राणा बलजीत सिंह चहल कांग्रेस स्पोक्सपर्सन है, इन्हां दी पार्टी ते बड़ा प्रैशर है इस वेले, कुछ महीने बाकी है तो करिए कि हुण सवाल यही है 18-31 प्रोग्राम इन्हां दे अगे है, कांग्रेस का कलेष पार्टी का कलेष वह भी मिटाउणा है। राणा बलजीत सिंह चहल तुहाडा बहुत स्वागत है। गुरप्रीत सिंह बुगीपुरा आम आदमी पार्टी स्पोक्सपर्सन है, एडवोकेट है, तो इन्हां दी पार्टी पावर ते गल करती पी है, तो पावर ते पंजाब दी पॉलिटिक्स पक्की हुई है। बुगीपुरा जी तुहाडा बहुत स्वागत है। सर अर्शजीत सिंह कलेर श्रोमणी अकाली दल दा स्पोक्सपर्सन है, इन्हां दी पार्टी ने शहीद किसानों के परिवारों की गल की है तो इन्हां ते भी सियासत पक्की हुई है, इन्हां तों समझण की कोशिश करा कि एजेंडा इन्हां दा है कि। अकलेर साहब तुहाडा बहुत स्वागत है। सब तो पहला सवाल प्रोफेसर मनजीत सिंह तुहानूं करना चाहूंगा, प्रोफेसर मनजीत सिंह पंजाब च किहड़े कार्ड नाल कुर्सी मिलेगी, किसान कार्ड, दलित कार्ड, बिजली वाला कार्ड, सिद्धू कार्ड, कैप्टन कार्ड, बादल कार्ड, केजरीवाल कार्ड, सर कार्ड तुसीं दस दिओ। प्रोफेसर मनजीत सिंह नहीं नहीं कार्ड तो देखो हर बार हर पार्टी चलाउंदी आ, किसी का चल जाता किसी का फेल हुंदा। तुसीं सवाल कर रहे हैं कि ऐतकी किहड़ा कार्ड चलूगा, यह तो बहुत अजे अर्ली हैगा पर अजे तो मुकाबला चल रहा। मैं इत्थे जिहड़ी अपनी निक्की जी दुख तुहाडे नाल शेयर करना जा रहा कि किवें पार्टियां शरेआम लोकां दी जिहड़ी इज्जत आबरू जां उहनां दे दुख जां उहनां दीआं होर कई किस्म दीआं थोड़ां उहनां दी ओपन बोली लगदी आ जदों चोणां आउंदियां। हर कोई कहिंदा, कोई कहिंदा मैं तुहानूं आटा दऊंगा, कोई कहिंदा मैं तुहानूं खंड दऊं, कोई कहिंदा चाह पत्ती दऊं, पिछले सालां च वी असीं देखिआ। हुण कहिंदे इहनां नूं लगा कि बिजली बड़ी महंगी आ, बिजली दा दाणा पा दिओ। कोई देखो अकाली दल ने SGPC ने तुहानूं याद होणा आ जिहड़े भी किसान शहीद हो रहे सी उहनां नूं 1,00,000 रुपया देण दा वादा कीता सीगा, उस गल दे विच ते ओह इलैक्शन दे नाल संबंधित नहीं सीगा। हुण उसे ही लै दे विच सुखबीर सिंह हुणां ने ते बहुत वड्डा ऐलान कर दिता है, वह दस देणगे तुहानूं कलेर साहब के असीं हर एक घर च सरकारी नौकरी, कल्ला नौकरी नहीं सरकारी नौकरी शहीद परिवार जिहड़े किसानां दे उहनां नूं देंगे। हुण इह किसान पत्ता कह लो, BJP दा दलित पत्ता कह लो, इन्हां ने भी कोशिश की थी। हुण देखो जिहड़ा उप मुख्यमंत्री शायद कोई दलित कांग्रेस वालों लगे, अकालियां ने भी कहा कि असीं उप मुख्यमंत्री बनावांगे, भावें मुख्यमंत्री दा नहीं कहिंदे क्योंकि उहदा बहुत महंगा पै जूगा अकालियां दा। इसलिए ये सारे पासे हर बंदा आपो अपने दाने पा रहा। इलैक्शन कमीशन नूं यह सोचना चाहिदा कि सरकारी खर्चे दे उत्ते जदों असीं वड्डे वड्डे वादे करते हैं जिहड़ा देना उह कित्थों देना है, किसे पार्टी ने पल्लियों ते देना नहीं, सरकारी खजाने चों देना। ते सरकारी खजाने चों एक किस्म की बराइब दे के, वड्डी दे के, लालसा दे के तुसी अपनियां वोटां नूं ही लोकां नूं परमा रहे हां, इह किहड़े काम आ? कि इलैक्शन कमीशन सुत्ता पिया उहनां नूं थोड़ा जिहा इस गल दा, मैं बिल्कुल इस गल दे विरोध च नहीं बोल रहा, मैनूं इंज ना लिया जावे कि जिथे टारगेटेड सबसिडी आ उत्थे देनी चाहीदी आ, जिथे दलितां नूं देनी चाहीदी आ, जिथे औरतां नूं जरूरत आ, जिथे बिल्कुल गरीबां कोल घर नहीं उहनां नूं घर मुफ्त देने चाहीदे, ते मैं बिल्कुल विरोध तां नहीं कर रहा, पर मैं ये गल कह रहा कि वोटां लई वोटां दे दिनां च इस ये गल्लां कह के वोटां मंगणियां ये बिल्कुल डेमोक्रेसी के लोकतंत्र के विपरीत या विरुद्ध है।
ਤੁਸੀਂ ਕਹਿ ਰਹੇ ਹੋ ਕਿ ਰਿਸ਼ਵਤਖੋਰੀ ਵਾਲੀ ਰਾਜਨੀਤੀ ਕੀਤੀ ਜਾ ਰਹੀ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਬਿਲਕੁਲ ਕੀਤੀ, ਸਰਕਾਰੀ ਖਜ਼ਾਨੇ ਦੇ, ਪਾਰਟੀਆਂ ਆਪਣੇ ਪੈਸੇ ਦੇਣ ਤੇ ਕੱਲ ਕਰਨ, ਪਤਾ ਵੀ ਲੱਗੇ ਸਾਨੂੰ। ਚਲੋ ਕਲੀਅਰ ਸਾਹਿਬ, ਤੁਹਾਡੀ ਪਾਰਟੀ ਆਪਦੇ ਪੱਧਰ ਤੇ ਐਲਾਨ ਕਰ ਸਕਦੀ ਹੈ ਜਾਂ ਸਿਰਫ ਸਰਕਾਰੀ ਖਜ਼ਾਨੇ 'ਚ ਹੀ ਐਲਾਨ ਪੂਰੇ ਹੋ ਸਕਦੇ ਆ? ਕਲੀਅਰ ਸਾਹਿਬ, ਬਹੁਤ ਗੰਭੀਰ ਸਵਾਲ ਪ੍ਰਸਮਜੀਤ ਸਿੰਘ ਨੇ ਚੱਕਤਾ। ਨਹੀਂ ਕੇਪੀ ਜੀ, ਦੇਖੋ ਜੇ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖੋਗੇ ਤਾਂ ਅੱਜ ਤੱਕ ਕਿਸਾਨਾਂ ਲਈ ਸਾਰੇ ਵੱਡੇ ਫੈਸਲੇ ਸ਼੍ਰੋਮਣੀ ਅਕਾਲੀ ਦਲ ਦੇ ਨੇ। MSP ਲਾਗੂ ਕਰਾਉਣੀ, ਉਹ ਸੰਤ ਫਤਿਹ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਫਿਰ ਚਾਹੇ ਬਿਜਲੀ ਮਾਫ ਕਰਨੀ ਉਹ ਸ਼੍ਰੋਮਣੀ ਅਕਾਲੀ ਦਲ ਦੀ, ਫਿਰ ਟਰੈਕਟਰ ਦੀ ਰਜਿਸਟ੍ਰੇਸ਼ਨ ਕਿਸਾਨ ਦਾ ਗੱਡਾ ਕਹਿ ਕੇ ਮਾਫ ਕਰਨੀ, ਫਿਰ ਬਿਜਲੀ ਸਰਪਲਾ ਸੂਬਾ ਬਣਾਉਣਾ, ਟਰਾਂਸਫਾਰਮ ਢਾਣੀਆਂ ਤੱਕ ਬਿਜਲੀ ਪਹੁੰਚਾਉਣੀ, ਔਰ ਹਰ ਚੀਜ਼ ਤੁਸੀਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਦੇ ਲਈ ਕੀਤੀ। ਟਿਊਬਲਾਂ ਦੇ ਕਨੈਕਸ਼ਨ ਜਿੰਨੇ ਦਿੱਤੇ, ਮੰਡੀਕਰਨ ਸਿਸਟਮ 95% ਮੰਡੀਆਂ ਰਿਕਾਰਡ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਬਣੀਆਂ, ਔਰ ਉਸੇ ਲੀਗੇਸੀ ਨੂੰ ਅੱਗੇ ਲਿਜਾਂਦੇ ਹੋਏ ਜਦੋਂ ਅੱਜ ਦੇਸ਼ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਖੜੀ ਹੋਈ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ, ਉਹਦੇ ਕਿਸਾਨ ਜਦੋਂ ਦਿੱਲੀ ਦੀ ਬਰੂਹਾਂ ਤੇ ਸੰਘਰਸ਼ ਕਰ ਰਹੇ ਔਰ 550 ਦੇ ਕਰੀਬ ਕਿਸਾਨਾਂ ਦੀ ਉਹ ਸੰਘਰਸ਼ ਦੇ ਵਿੱਚ ਮੌਤ ਹੋ ਗਈ, ਤਾਂ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਹੁਤ ਸ਼ਲਾਘਾਯੋਗ ਫੈਸਲਾ ਹੈ। ਇਹ ਚੰਗੀ ਗੱਲ ਹੈ ਕਿ ਕਿਸਾਨ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੂਗੀ, ਕਾਂਗਰਸ ਵਾਂਗੂ ਨਹੀਂ ਕਿ MLAਆਂ ਦੇ ਜਾਂ ਵੱਡੇ ਪਰਿਵਾਰਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ, ਇਹ ਕਿਸਾਨ ਦੇ ਬੱਚੇ ਜਿਹੜੇ ਪੰਜਾਬ ਦੀ ਲੜਾਈ ਲੜ ਰਹੇ ਨੇ, ਕਿਸਾਨੀ ਦੀ ਲੜਾਈ ਲੜ ਰਹੇ ਨੇ, ਇਹ ਉਹਨਾਂ ਲਈ ਬਹੁਤ ਸ਼ਲਾਘਾਯੋਗ ਆ। ਔਰ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਮੈਡੀਕਲ ਇੰਸ਼ੋਰੈਂਸ ਪਲੱਸ ਪੋਸਟ ਗ੍ਰੈਜੂਏਸ਼ਨ ਤੱਕ ਫ੍ਰੀ ਪੜ੍ਹਾਈ, ਇਹਦਾ ਸਵਾਗਤ ਕਰਨਾ ਚਾਹੀਦਾ ਹੈ। ਕਾਂਗਰਸ ਕਹਿ ਰਹੀ ਹੈ, ਕਲੀਅਰ ਸਾਹਿਬ ਕਾਂਗਰਸ ਕਹਿ ਰਹੀ ਹੈ ਇਹ ਅਕਾਲੀ ਦਲ, ਕਲੀਅਰ ਸਾਹਿਬ ਅਕਾਲੀ ਦਲ ਨੂੰ ਕਾਂਗਰਸ ਕਹਿ ਰਹੀ ਹੈ ਅਕਾਲੀ ਦਲ ਗੱਪ ਮਾਰ ਰਿਹਾ। ਇਹ ਕਾਂਗਰਸ ਕੁਛ ਵੀ ਕਹਿ ਸਕਦੀ ਹੈ ਜੀ, ਇਹ ਗੁਟਕਾ ਸਾਹਿਬ ਚੱਕ ਕੇ ਮੁੱਕਰ ਜਾਂਦੇ ਨੇ। ਅਸੀਂ ਜੋ ਗੱਲ ਕਹਿੰਦੇ ਆ ਅਸੀਂ ਪੂਰੀ ਕਰਦੇ ਆ, ਜੇ ਕਿਹਾ ਸੀ ਆਟਾ ਦਾਲ ਸਕੀਮ ਦਵਾਂਗੇ, ਦਿੱਤੀ, ਬਿਜਲੀ ਸਰਪਲਸ ਸੂਬਾ ਬਣਾਇਆ, ਸੜਕਾਂ ਬਣਾਈਆਂ, ਪਾਣੀ ਚ ਬੱਸਾਂ ਵੀ ਚਲਾਈਆਂ। ਸ਼੍ਰੋਮਣੀ ਅਕਾਲੀ ਦਲ ਸਰਕਾਰ ਨੀ ਜਿਹੜੀ ਵਾਅਦਾ ਕਰੇ ਤੇ ਮੁੱਕਰ ਜੇ, ਅਸੀਂ ਜਵਾਨ ਦੀ ਪੱਕੀ ਪਾਰਟੀ ਆ। ਜੇ ਕਹਿਤਾ ਤਾਂ ਪਹਿਲੀ ਕੈਬਨਿਟ ਮੀਟਿੰਗ ਚ ਜਿਵੇਂ ਆਟਾ ਦਾਲ ਸਕੀਮ ਦਿੱਤੀ ਸੀ, ਅਸੀਂ ਪਹਿਲੀ ਕੈਬਨਿਟ ਮੀਟਿੰਗ ਚ ਇਹ ਨੌਕਰੀਆਂ ਦਾ ਵੀ ਐਲਾਨ। ਠੀਕ ਹੈ ਬਗੀਪੁਰਾ ਜੀ, ਤੁਸੀਂ ਇਸ ਐਲਾਨ ਦਾ ਸਵਾਗਤ ਕਰਦੇ ਹੋ ਜੋ ਅਕਾਲੀ ਦਲ ਨੇ ਕੀਤਾ? ਦੇਖੋ ਜੀ, ਇਹ ਤਾਂ ਆਪਣਾ ਅਕਾਲੀ ਦਲ ਨੇ ਇੱਕ ਤਾਂ ਆਪਦੇ ਤੋਂ ਬਹੁਤ ਵੱਡਾ ਉਹ ਕੋਸ਼ਿਸ਼ ਕੀਤੀ ਹੈ ਵੀ ਇਹਨਾਂ 'ਤੇ ਜਿਹੜਾ ਸਟਿਗਮਾ ਆ ਰਿਹਾ, ਦਾਗ ਆ ਰਿਹਾ ਵੀ ਇਹਨਾਂ ਨੇ ਕਿਸਾਨਾਂ ਦੀ ਕਲੇਮ ਕਰ ਰਹੇ ਆ ਵੀ ਅਸੀਂ ਪੰਥ ਦੇ ਨੁਮਾਇੰਦੇ ਹਾਂ, ਕਲੇਮ ਕਰ ਰਹੇ ਹਾਂ ਅਸੀਂ ਕਿਸਾਨਾਂ ਦੇ ਨੁਮਾਇੰਦੇ ਹਾਂ, ਕਲੇਮ ਕਰ ਰਹੇ ਹਾਂ ਕਲੀਅਰ ਸਾਹਿਬ ਵੀ ਸੰਤ ਫਤਿਹ ਸਿੰਘ ਦੇ ਵੇਲੇ ਤੋਂ ਅਸੀਂ ਆਹ ਕੁਛ ਕਰ ਰਹੇ ਹਾਂ, ਜਦੋਂ ਦਾ ਪੰਜਾਬ ਆਹ ਜਿਹੜਾ ਪੰਜਾਬ ਛੋਟਾ ਪੰਜਾਬ ਹੈ ਉਹ ਐਗਜ਼ਿਸਟੈਂਸ 'ਚ ਆਇਆ, ਉਦੋਂ ਦਾ ਇਹ ਨਹੀਂ ਦੱਸ ਰਹੇ ਕਿ ਅਸੀਂ ਪਾਣੀ ਵੀ ਨਹੀਂ ਲੈ ਸਕੇ, ਅਸੀਂ ਚੰਡੀਗੜ੍ਹ ਵੀ ਨਹੀਂ ਲੈ ਸਕੇ, ਅਸੀਂ ਕੋਈ ਮਸਲਾ ਹੱਲ ਵੀ ਨਹੀਂ ਕਰਾ ਸਕੇ, ਅਸੀਂ SYL ਦਾ ਕੁਛ ਨਹੀਂ ਕਰ ਸਕੇ, ਅਸੀਂ ਹੈੱਡਵਰਕਸ ਨਹੀਂ ਲੈ ਸਕੇ, ਇਹ ਤਾਂ ਕੁਛ ਵੀ ਨਹੀਂ ਕਰ ਸਕੇ। ਰਹਿ ਗਈ ਗੱਲ ਹੁਣ ਇਸ ਐਲਾਨ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਇਹ ਤਾਂ ਬਿਲਕੁਲ ਇੱਕ ਇਹਨਾਂ ਦਾ ਵਾਅਦਾ ਹੈ, ਜਿਵੇਂ ਸਰਦਾਰ ਮਨਜੀਤ ਸਿੰਘ ਕਹਿ ਰਹੇ ਆ ਇੱਕ ਵਾਅਦਾ ਹੈ ਸਾਰਿਆਂ ਨਾਲ। ਮਸਲਾ ਇਹ ਹੈ ਵੀ ਭ੍ਰਿਸ਼ਟਾਚਾਰ ਪਹਿਲਾਂ ਇਹਨਾਂ ਦੀ ਅਕਾਲੀ ਸਰਕਾਰ 'ਚ ਵੀ ਸੀਗਾ, ਹੁਣ ਕਾਂਗਰਸ ਸਰਕਾਰ 'ਚ ਵੀ ਹੈਗਾ। ਹੁਣ ਦੂਜੀ ਗੱਲ ਸਾਨੂੰ KP ਸਿੰਘ ਜੀ ਇਹ ਦੇਖਣੀ ਚਾਹੀਦੀ ਹੈ ਵੀ ਇਹ ਕਿਸਾਨ ਅੰਦੋਲਨ ਸ਼ੁਰੂ ਕਿਵੇਂ ਹੋਇਆ, 550 ਸਾਡੇ ਕਿਸਾਨ ਸ਼ਹੀਦ ਕਿਵੇਂ ਹੋਏ, ਕੌਣ ਕੌਣ ਜ਼ਿੰਮੇਵਾਰ ਹੈ, ਇਤਿਹਾਸ ਦਾ ਵਿਸ਼ਾ ਹੈ। ਠੀਕ ਹੈ ਸਰ, ਮੈਂ ਬੁਗੀਪੁਰਾ ਜੀ ਇਸ ਸਵਾਲ ਤੇ ਆ ਜਾਊਂਗਾ। ਸਰ ਇੱਕ ਸਵਾਲ ਤੁਸੀਂ ਖੜਾ ਕੀਤਾ, ਸਰ ਇੱਕ ਮਿੰਟ ਬੁਗੀਪੁਰਾ ਜੀ, ਤੁਸੀਂ ਸਵਾਲ ਬੜਾ ਮਹੱਤਵਪੂਰਨ ਖੜਾ ਕੀਤਾ, ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ, SYL, ਤੁਹਾਡੀ ਪਾਰਟੀ ਦਾ ਸਟੈਂਡ ਕੀ ਸਰ ਇਹਨਾਂ ਮੁੱਦਿਆਂ ਤੇ, ਤੁਹਾਡੇ ਮੈਨੀਫੈਸਟੋ ਵਿੱਚ ਕੀ ਲਿਖ ਕੇ ਆਊਗਾ ਸਰ? ਸਾਡੀ ਮੈਨੀਫੈਸਟੋ 'ਚ ਅਸੀਂ ਇੱਕ ਇੱਕ ਬੂੰਦ ਜੋ ਪੰਜਾਬ ਦਾ ਹੈ ਉਹਨੂੰ, ਜੋ ਵੀ ਪੰਜਾਬ ਦਾ, ਅਸੀਂ ਤਾਂ ਪੰਜਾਬ ਵਾਸਤੇ ਕਮਿਟਡ ਹਾਂ। ਠੀਕ ਹੈ ਸਾਡੀ ਪਾਰਟੀ ਨੈਸ਼ਨਲ ਲੈਵਲ ਤੇ ਆ, ਪਰ ਅਸੀਂ ਪੰਜਾਬ ਦਾ ਕੋਈ ਵੀ। ਸਰ ਤੁਹਾਨੂੰ ਯਾਦ ਹੈ ਬੁਗੀਪੁਰਾ ਜੀ ਤੁਹਾਨੂੰ ਯਾਦ ਹੈ ਦਿੱਲੀ ਦੀ ਸਰਕਾਰ ਨੇ ਅਦਾਲਤ ਵਿੱਚ ਐਫੀਡੇਵਿਟ ਕੀ ਦਿੱਤਾ ਹੋਇਆ, ਹਲਫਨਾਮਾ ਕੀ ਦਿੱਤਾ ਹੋਇਆ? ਕਿਸ ਚੀਜ਼ ਦਾ ਜੀ? SYL ਤੇ ਸਰ, ਪਾਣੀਆਂ ਤੇ ਸਰ। ਬੁਗੀਪੁਰਾ ਜੀ ਅਸੀਂ ਆਪਦਾ ਪੰਜਾਬ ਵਾਲੀ ਜਿਹੜੇ ਸਾਡੀ ਇਕਾਈ ਹੈ, ਅਸੀਂ ਆਪਦਾ ਪੰਜਾਬ ਦਾ ਕੋਈ ਵੀ ਅਸੀਂ ਜਿਹੜਾ ਬੁਗੀਪੁਰਾ ਜੀ, ਤੁਸੀਂ ਫੈਡਰਲ ਸਟਰਕਚਰ ਦਾ ਮੁੱਦਾ ਤਾਂ ਛੇੜ ਲਿਆ, ਫੈਡਰਲ ਢਾਂਚੇ ਦਾ ਮੁੱਦਾ ਤਾਂ ਛੇੜ ਲਿਆ, ਹੁਣ ਤੁਹਾਨੂੰ ਵੀ ਇਹਨਾਂ ਤੇ ਜਵਾਬ ਦੇਣੇ ਪੈਣਗੇ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। 2022 ਵਿੱਚ ਕਿਹੜੇ ਮੁੱਦਿਆਂ ਤੇ ਪੰਜਾਬ ਵੋਟ ਪਾਵੇਗਾ, ਪੰਜਾਬ ਵਿੱਚ ਕਿਹੜਾ ਕਾਰਡ ਚੱਲੇਗਾ, ਸਵਾਲ ਬੜੇ ਮਹੱਤਵਪੂਰਨ ਆ। ਹਾਲਾਂਕਿ ਭਵਿੱਖ ਦੇ ਸਵਾਲ ਆ, ਜੇ ਅੱਜ ਨਾ ਇਹਨਾਂ ਸਵਾਲਾਂ ਤੇ ਵਿਚਾਰ ਕੀਤਾ ਗਿਆ ਦੇਰ ਹੋ ਜੂਗੀ। ਵਾਪਸ ਆ ਰਿਹਾ, ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ ਕਿ 2022 ਦੇ ਸਿਆਸੀ ਦੰਗਲ 'ਚ ਕਿਹੜੇ ਦਾਅ ਵਾਲਾ ਰੋਡ ਮੈਪ ਮੰਗਦਾ ਹੈ ਪੰਜਾਬ। ਰਾਣਾ ਬਲਜੀਤ ਸਿੰਘ ਚਹਿਲ, ਮੈਂ ਆ ਰਿਹਾ ਮਿਸਟਰ ਕਲੇ ਤੁਹਾਡੇ ਕੋਲ। ਰਾਣਾ ਬਲਜੀਤ ਸਿੰਘ ਚਹਿਲ, ਤੁਹਾਡੀ ਪਾਰਟੀ ਦੀ, ਤੁਹਾਡੀ ਸਰਕਾਰ ਦੀ ਆਪਦੀ ਕੋਈ ਪਾਲਿਸੀ ਨਹੀਂ ਹੈਗੀ, ਜੇ ਇਹ ਫ੍ਰੀ ਅਨਾਊਂਸ ਕਰੀ ਜਾਂਦੇ ਤੁਸੀਂ ਵੀ ਸਰ ਇਹਨਾਂ ਮਗਰ ਤੁਰ ਪਏ, ਤੁਸੀਂ ਇਹਨਾਂ ਤੋਂ ਪਹਿਲ ਕਰਨੀ ਚਾਹੀਦੀ, ਤੁਹਾਡੀ ਸਰਕਾਰ ਹੈ ਰਾਣਾ ਬਲਜੀਤ ਸਿੰਘ ਚਹਿਲ। ਦੇਖੋ KP ਸਿੰਘ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀ ਸਰਕਾਰ ਦੀ ਤੁਸੀਂ ਗੱਲ ਕਰਦੇ, ਜਿੰਨੇ ਸ਼ਹੀਦ ਪਰਿਵਾਰ ਸੀਗੇ ਉਹਨਾਂ ਨੂੰ ਕੰਪਨਸੇਸ਼ਨ ਸਾਡੀ ਸਰਕਾਰ ਆਪਦੇ ਵੱਲੋਂ ਦੇ ਚੁੱਕੀ ਆ।
ਅੱਜ ਜਿਹੜੇ ਬੰਦੇ ਕਿਸਾਨੀ ਦੀ ਗੱਲ ਕਰਦੇ ਆ ਜਿੰਨੀਆਂ ਸ਼ਹਾਦਤਾਂ ਹੋਈਆਂ ਸਭ ਦੇ ਜ਼ਿੰਮੇਦਾਰ ਪਹਿਲੇ ਪੱਖੋਂ ਸ਼੍ਰੋਮਣੀ ਅਕਾਲੀ ਦਲ ਆ ਜਿਹੜੇ ਅੰਦਰ ਵੜ ਕੇ ਉੱਥੇ ਬਿੱਲਾਂ ਤੇ ਸਹਿਮਤੀ ਦੇ ਕੇ ਆਏ ਉਦੋਂ ਬਾਅਦ ਦੇ ਚ ਰੌਲਾ ਪੈਣ ਤੋਂ ਬਾਅਦ ਕਿਸਾਨਾਂ ਦਾ ਕਿਸਾਨ ਪੱਖੀ ਹੋ ਕੇ ਦਿਖਾ ਰਹੇ ਆ ਨਾ ਤਾਂ ਇਹਨਾਂ ਤੋਂ ਪੰਥ ਸੰਭਾਲਿਆ ਗਿਆ ਪੰਥ ਪੱਖੀ ਗੱਲਾਂ ਕਰਦੇ ਆ ਨੌਜਵਾਨੀ ਪੱਖੀ ਗੱਲ ਕਰਦੇ ਪੰਜਾਬ ਦੇ ਨੌਜਵਾਨਾਂ ਦਾ ਅੱਜ ਜੋ ਹਾਲ ਆ ਉਹ ਤੁਸੀਂ ਦੇਖ ਲਓ ਤੇ ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਇਹਨਾਂ ਨੇ ਕੀਤੀ ਆ ਉਹ ਵੀ ਸਭ ਨੂੰ ਪਤਾ ਹੈ ਸੋ ਇਸ ਵੇਲੇ ਬੜਾ ਗੰਭੀਰ ਮੁੱਦਾ ਕੇ ਪੀ ਸਿੰਘ ਜੀ ਸਾਰੇ ਪਾਰਟੀ ਦੇ ਜਿੰਨੇ ਯੰਗ ਲੀਡਰਸ਼ਿਪ ਆ ਜਾਂ ਸਾਡੇ ਰਾਜਨੀਤਿਕ ਵਿਸ਼ੇਸ਼ਜ ਆ ਸਾਡੇ ਪ੍ਰੋਫੈਸਰ ਸਾਹਿਬ ਵਰਗੇ ਕਿ ਪੰਜਾਬ ਨੂੰ ਮੁੜ ਲੀਹਾਂ ਤੇ ਕਿਵੇਂ ਲਿਆਂਦਾ ਜਾਵੇ ਪੰਜਾਬ ਨੂੰ ਇਸ ਵਕਤ ਮੁਫ਼ਤ ਦੀ ਹੁਣ ਇਸ ਗੱਲ ਨੂੰ ਗਲਤ ਨਾ ਲੈ ਕੇ ਜਾਇਓ ਕਿਉਂਕਿ ਅਸੀਂ ਮੈਂ ਹੁਣ ਆਪਦੀ ਗੱਲ ਕਰਨ ਲੱਗਾ ਮੈਂ ਕੋਈ ਪੋਲੀਟਿਕਸ ਕੋਈ ਪਾਰਟੀ ਪੱਧਰ ਤੇ ਨਹੀਂ ਕਰ ਰਿਹਾ ਮੈਂ ਇੱਕ ਲੋਕਲ ਨੁਮਾਇੰਦਾ ਤੇ ਲੋਕਾਂ ਵਿੱਚ ਜਾ ਕੇ ਲੋਕਾਂ ਦੀ ਗੱਲ ਕਰ ਰਿਹਾ ਲੋਕ ਇਹ ਗੱਲ ਕਹਿ ਰਿਹਾ ਕਿ ਸਾਨੂੰ ਰੋਜ਼ਗਾਰ ਮੁਹੱਈਆ ਕਰਾਓ ਸਾਨੂੰ ਮੁਫ਼ਤ ਬਿਜਲੀ ਨਹੀਂ ਸਾਨੂੰ ਘੱਟ ਰੇਟਾਂ ਦੇ ਬਿਜਲੀ ਦਿਓ ਸਾਨੂੰ ਇਹ ਜਿਹੜੀਆਂ ਤੁਸੀਂ ਮੁਫ਼ਤ ਦੀਆਂ ਆਦਤਾਂ ਪਾਈਆਂ ਇਹਨਾਂ ਨੂੰ ਹਟਾਓ ਆਏ ਵਾਰੀ ਆ ਕੇ ਸ਼੍ਰੋਮਣੀ ਅਕਾਲੀ ਦਲ ਆਪਦੀ ਸ਼ਾਖ ਗਵਾ ਚੁੱਕਿਆ ਕਦੇ ਜੀ ਅਸੀਂ ਦਲਿਤ ਮੁੱਖ ਮੰਤਰੀ ਬਣਾਵਾਂਗੇ ਉੱਥੇ ਉਹਨਾਂ ਦੇ ਵਿੱਚ ਵਿਚਰਦੇ ਆ ਕਦੇ ਹੁਣ ਕਿਸਾਨਾਂ ਵਾਲਾ ਪੱਤਾ ਖੇਡਣ ਦੀ ਕੋਸ਼ਿਸ਼ ਲੰਬੀ ਹਲਕੇ ਦੇ ਵਿੱਚ ਅੱਜ ਜਿੱਥੇ ਕਿਸਾਨ ਧਰਨਾ ਲੱਗਦਾ ਛੋਟੇ ਛੋਟੇ ਕਿਸਾਨ ਧਰਨੇ ਲੱਗ ਰਹੇ ਆ ਪੈਟਰੋਲ ਦੀਆਂ ਮਹਿੰਗਾਈਆਂ ਲੈ ਕੇ ਹੋਰ ਮਹਿੰਗਾਈਆਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦਾ ਇੱਕ ਨੁਮਾਇੰਦਾ ਉਹਨਾਂ ਦਾ ਜਾ ਕੇ ਸਾਹਮਣਾ ਨਹੀਂ ਕਰ ਸਕਦਾ ਵੀ ਉੱਥੇ ਜਾ ਕੇ ਬਹਿ ਕੇ ਕਿਸਾਨਾਂ ਦੀ ਗੱਲ ਕਰਨ ਕਿਉਂਕਿ ਕਿਸਾਨਾਂ ਦੇ ਵਿੱਚ ਪੂਰਨ ਤਰ੍ਹਾਂ ਆਪਦਾ ਵਿਸ਼ਵਾਸ ਗਵਾ ਚੁੱਕੇ ਆ ਪੰਜਾਬ ਨੂੰ ਲੋੜ ਹੈ ਇਸ ਵਕਤ ਵਿਸ਼ਵਾਸ ਇਹਨਾਂ ਤੇ ਨਹੀਂ ਹੈਗਾ ਜੇ ਲੋਕਾਂ ਦਾ ਵਿਸ਼ਵਾਸ ਹੁੰਦਾ ਅਗਲੀ ਵਾਰ ਨਾ ਆ ਜਾਂਦੇ ਲੋਕਾਂ ਦਾ ਵਿਸ਼ਵਾਸ ਸੀ 10 ਸਾਲ ਬਾਅਦ ਇਹਨਾਂ ਸਰਕਾਰ ਚਲੀ ਗਈ ਰਾਣਾ ਬਲਜੀਤ ਸਿੰਘ ਚਹਿਲ ਜਿਹੜੇ ਐਲਾਨ ਕਰਦੇ ਪਏ ਆ ਇੱਕ ਮਿੰਟ ਸਰ ਸੁਣ ਤਾਂ ਲਓ ਨਾ ਰਾਣਾ ਚਹਿਲ ਜਿਹੜੇ ਐਲਾਨ ਕਰਦੇ ਪਏ ਤੁਸੀਂ ਪੂਰੇ ਕਰ ਦਿਓ ਨਾ ਇਹਨਾਂ ਦੀ ਸਰਕਾਰ ਆਉਣ ਦਾ ਇੰਤਜ਼ਾਰ ਹੀ ਨਾ ਕਰੋ ਮੇਰੀ ਗੱਲ ਸੁਣੋ ਕੇਪੀ ਸਿੰਘ ਜੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਆ ਸ਼ਹੀਦ ਪਰਿਵਾਰਾਂ ਨੂੰ ਕੰਪਨਸੇਸ਼ਨ ਜਿੰਨੀ ਦੇਣ ਦੀ ਗੱਲ ਆ ਕਾਂਗਰਸ ਪਾਰਟੀ ਆਪਦੇ ਬਿਹਾਫ ਤੇ ਦੇ ਚੁੱਕੇ ਆ ਤੇ ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਹੋਰੀ ਗੱਲ ਕਰਦੇ ਆ ਬੜਾ ਪ੍ਰੋਫੈਸਰ ਸਾਹਿਬ ਦੀ ਗੱਲ ਆ ਬੜਾ ਚਿੰਤਾ ਦਾ ਵਿਸ਼ਾ ਕਿ ਅਸੀਂ ਜੀ ਸਰਕਾਰੀ ਖਜ਼ਾਨੇ ਤੇ ਕਹਿ ਦਿੰਦੇ ਆ ਸਾਡੇ ਮੁਕਤਸਰ ਜ਼ਿਲ੍ਹੇ ਚ ਕਿੰਨੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਨੂੰ ਕੋਈ ਮੁਆਵਜ਼ਾ ਦੇ ਦਿੰਦੇ ਐਸਜੀਪੀਸੀ ਦੇ ਵਿੱਚ ਉਹਨਾਂ ਨੂੰ ਆਪਦੇ ਘਰੋਂ 1 ਰੁਪਿਆ ਦੇ ਦਿੰਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਕਾਰ ਦੇ ਖਜ਼ਾਨੇ ਲੁੱਟਣ ਤੋਂ ਬਿਨਾਂ ਇੱਕ ਜਗ੍ਹਾ ਤੇ ਦੱਸ ਦਿਓ ਜਿੱਥੋਂ ਬਾਦਲ ਪਰਿਵਾਰ ਨੇ ਆਪਦੀ ਜੇਬ ਦੇ ਵਿੱਚੋਂ ਕਿਸੇ ਨੂੰ ਕੋਈ 2 ਰੁਪਏ ਦਿੱਤੇ ਆ ਕਲੇਰ ਸਾਹਿਬ ਇਸ ਗੱਲ ਦਾ ਜਵਾਬ ਦਿਓ ਸਰਕਾਰੀ ਖਜ਼ਾਨੇ ਦਾ ਇਸਤੇਮਾਲ ਕਰਨ ਲਈ ਤੁਸੀਂ ਸਾਰੇ ਤਿਆਰ ਹੈ ਇਹ ਪ੍ਰਸਮ ਅਜੀਤ ਸਿੰਘ ਨੇ ਸਵਾਲ ਬੜਾ ਵੱਡਾ ਖੜਾ ਕੀਤਾ ਪਾਰਟੀ ਵੱਲੋਂ ਕੀ ਤੁਸੀਂ ਕਰ ਰਹੇ ਹੋ ਸਵਾਲ ਤਾਂ ਇਹ ਕਲੇਰ ਸਾਹਿਬ ਹੁਣ ਕਰ ਦਿਓ ਨਾ ਉਹਨਾਂ ਕਿਸਾਨਾਂ ਦਾ ਭਲਾ ਜਿਹੜੇ ਇੰਤਜ਼ਾਰ ਕਰਦੇ ਪਏ ਆ ਜਿਨ੍ਹਾਂ ਦੇ ਪਰਿਵਾਰਾਂ 'ਚੋਂ ਕੋਈ ਲੋਕ ਸ਼ਹੀਦ ਹੋ ਗਿਆ ਜਿਨ੍ਹਾਂ ਦੇ ਸਿਰ 'ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀਗਾ ਕਲੇਰ ਸਾਹਿਬ ਕੇਪੀ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਅਗਰ ਸਰਕਾਰ ਦਾ ਪੈਸਾ ਕਿਸੇ ਚੰਗੇ ਕੰਮ ਦੇ ਵਿੱਚ ਲੱਗੇ ਤਾਂ ਇੱਕ ਚੰਗੀ ਗੱਲ ਹੈ ਔਰ ਮੈਂ ਰਾਣਾ ਬਲਜੀਤ ਜੀ ਨੂੰ ਕਹਿਣਾ ਚਾਹੁੰਦਾ ਹੈ ਕਿ ਕਿਹਨੂੰ ਕੰਪਨਸੇਸ਼ਨ ਦਿੱਤਾ ਦੱਸੋ ਕਿੰਨੇ ਪਰਿਵਾਰਾਂ ਨੂੰ ਦਿੱਤਾ ਸਿਰਫ 25 ਤੋਂ 30 ਪਰਿਵਾਰਾਂ ਨੂੰ 5 ਲੱਖ ਰੁਪਇਆ ਦੇ ਕੇ ਤੁਸੀਂ ਹਟ ਕੇ ਅੱਗੇ ਦੱਸੋ ਕਿਹਨੂੰ ਦਿੱਤਾ ਸਰਕਾਰੀ ਨੌਕਰੀ ਦਾ ਤੁਸੀਂ ਵਾਅਦਾ ਕੀਤਾ ਸੀ 4 ਮਹੀਨੇ ਰਹਿ ਗਏ ਕਿਹਨੂੰ ਦਿੱਤੀ ਸੋ ਆਪਾਂ ਇਹ ਗੱਲਾਂ ਨਾ ਕਰੀਏ ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਕੋਵਿਡ ਦੇ ਟਾਈਮ ਦੇ ਵਿੱਚ ਆਪਣੀ ਜੇਬ ਦੇ ਵਿੱਚੋਂ ਚਾਹੇ ਆਕਸੀਜਨ ਕਨਸੈਂਟਰੇਟਰ ਹੋਣ ਚਾਹੇ ਹਲਕਿਆਂ ਦੇ ਵਿੱਚ ਲੰਗਰ ਹੋਣ ਅਸੀਂ ਲਾਇਆ ਇੱਕ ਕਾਂਗਰਸ ਦੀ ਸਰਕਾਰ ਹੈ ਜਿਹਨੇ ਕਿ ਵੈਕਸੀਨ ਦਾ ਵੀ ਵਪਾਰ ਕੀਤਾ 400 ਰੁਪਏ ਦੀ ਲੈ ਕੇ 1500 ਦੀ ਵੇਚੀ ਸਭ ਨੂੰ ਪਤਾ ਹੈ ਔਰ ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰ ਲਾਂ ਤੁਸੀਂ ਕਈ ਜੀਆਂ ਗੱਲਾਂ ਕਰਦੇ ਹੋ ਗੁਰਪ੍ਰੀਤ ਜੀ ਮੈਂ ਤਾਂ ਤੁਹਾਨੂੰ ਸਿੱਧਾ ਸਵਾਲ ਕਰਦਾ ਕਿ ਤੁਸੀਂ ਤਾਂ ਰਿਟਨ ਐਫੀਡੈਵਿਟ ਦਿੱਤਾ ਦਿੱਲੀ ਦੇ ਵਿੱਚ ਕਿ ਜੀ SYL ਦਾ ਪਾਣੀ ਦਿੱਲੀ ਨੂੰ ਮਿਲਣਾ ਚਾਹੀਦਾ ਹਰਿਆਣੇ ਨੂੰ ਵੀ ਮਿਲਣਾ ਚਾਹੀਦਾ ਔਰ ਜਿਹੜੇ ਬੰਦੇ ਤੁਹਾਡਾ ਤਾਂ 300 ਯੂਨਿਟ ਤੱਕ ਦਾ ਇੱਕ ਛੋਟਾ ਜਿਹਾ ਐਲਾਨ ਕਰਨ ਲਈ ਵੀ ਕੇਜਰੀਵਾਲ ਆਪ ਆਉਂਦਾ ਇਹ 50 ਯੂਨਿਟ ਦੀ ਹਾਸੋਹੀਣੀ ਸਥਿਤੀ ਹੈ ਤੇ ਤੁਸੀਂ ਕੋਈ ਗੱਲ ਕਰੋ ਸ਼ੋਭਾ ਨਹੀਂ ਦਿੰਦੀ ਪਰ ਮੈਂ ਦੂਜੇ ਪਾਸੇ ਇੱਕ ਗੱਲ ਕਹਿਣਾ ਜੀ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਫਲਸਫੇ ਤੇ ਚੱਲਦਾ ਕਿ ਸੂਬਾ ਵੈਲਫੇਅਰ ਸੂਬਾ ਹੁੰਦਾ ਹੈ ਗਰੀਬ ਦੀ ਕਮਜ਼ੋਰ ਦੀ ਜੇ ਬਾਹ ਨਹੀਂ ਫੜਾਂਗੇ ਤਾਂ ਸੂਬਾ ਤਰੱਕੀ ਨਹੀਂ ਕਰ ਸਕਦਾ ਇਸੇ ਲਈ ਤੇ ਜਦੋਂ ਵੀ ਸਰਕਾਰ ਬਣਾਈ ਹਮੇਸ਼ਾ ਗਰੀਬ ਤੇ ਕਮਜ਼ੋਰ ਲਈ ਕੰਮ ਕੀਤਾ ਇਹ ਪਾਰਟੀਆਂ ਜੋ ਮਰਜ਼ੀ ਬੋਲਦੀਆਂ ਰਹਿਣ ਅੱਗੇ ਵੀ ਉਹ ਭਲਾਈ ਦੇ ਕੰਮ ਜਾਰੀ ਰਹਿਣਗੇ ਇਹ 2.5 ਲੱਖ ਕਰੋੜ ਦਾ ਜਿਹੜਾ ਕਰਜ਼ਾ ਪੰਜਾਬ ਦੇ ਸਿਰ ਤੇ ਇਹ ਕਰਜ਼ਾ ਹੋਰ ਲਓਗੇ ਫਿਰ ਤੁਸੀਂ ਇਹ ਸਾਰੀਆਂ ਚੀਜ਼ਾਂ ਫੁਲਫਿਲ ਕਰਨ ਦੇ ਲਈ ਕੇਪੀ ਜੀ 2.5 ਲੱਖ ਕਰੋੜ ਦਾ ਕਰਜ਼ਾ ਮੈਂ ਪਹਿਲੀ ਗੱਲ ਕਰਦੇ ਆ ਕਿ ਪੰਜਾਬ ਦੇ ਸਿਰ ਉਹ ਕਾਲੇ ਦੌਰ ਦੇ ਵਿੱਚ ਇਹ ਕਰਜ਼ਾ ਚੜਾਇਆ ਗਿਆ ਹੋਰ ਕਦੇ ਕਿਸੇ ਸੂਬੇ ਨੂੰ ਬਾਹਰੋਂ ਜਿਹੜੀਆਂ ਫੋਰਸਾਂ ਜਾਂਦੀਆਂ ਚਾਹੇ ਜੰਮੂ ਕਸ਼ਮੀਰ ਹੈ ਚਾਹੇ ਅਰੁਣਾਚਲ ਹੈ ਕਿਸੇ ਨੂੰ ਪੈਸਾ ਨਹੀਂ ਪਾਇਆ ਸਰ ਕਾਲੇ ਦੌਰ ਵਿੱਚ ਜੇ ਕਰਜ਼ਾ ਚੜਿਆ ਸਰ ਲੈ ਲੈਂਦੇ ਨਾ ਕੇਂਦਰ ਸਰਕਾਰਾਂ ਤੋਂ ਤੁਹਾਡੀ ਭਾਈਵਾਲੀ ਰਹੀ ਹੈ ਕੇਂਦਰ ਸਰਕਾਰ ਨਾਲ ਕਲੇਅਰ ਸਾਹਿਬ ਇਹਨਾਂ ਨੇ ਨਹੀਂ ਦਿੱਤਾ UPA ਨੇ ਤੁਸੀਂ ਲੈ ਲੈਂਦੇ ਸਰ ਪੰਜਾਬ ਨੂੰ ਰਾਹਤ ਦਵਾ ਦਿੰਦੇ
केपी जी ਤੁਸੀਂ ਇਸ ਗੱਲ ਤੇ ਇਹ ਤਾਂ ਔਨ ਰਿਕਾਰਡ ਹੈ ਨਾ ਕਿ ਜਦੋਂ ਗੁਜਰਾਲ ਸਾਹਿਬ ਦੀ ਸਰਕਾਰ ਸੀ ਉਦੋਂ ਬਾਦਲ ਸਾਹਿਬ ਗੁਜਰਾਲ ਸਾਹਿਬ ਨਹੀਂ ਮਾਫ ਕੀਤਾ ਜਿੰਨਾ ਕੀਤਾ ਨਹੀਂ ਅੱਜ ਤੱਕ ਪੰਜਾਬ ਦਾ ਕਦੇ ਮਾਫ ਹੀ ਨਹੀਂ ਹੋਇਆ ਇੱਕ ਕਾਂਗਰਸ ਵਾਲੇ ਬੈਠੇ ਨੇ 10 ਦਿਨ ਕੀ ਮਾਫ ਕੀਤਾ ਸੋ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਲਈ ਕੁਝ ਨਾ ਕੁਝ ਕੀਤਾ ਵਿਰੋਧੀਆਂ ਨੇ ਕੱਲੀਆਂ ਗੱਲਾਂ ਕੀਤੀਆਂ ਚਲੋ ਠੀਕ ਠੀਕ ਜਾਣਦੇ ਨੇ ਕਿ ਇਹਨਾਂ ਦੀ ਗੱਲਾਂ ਨੇ ਗੱਲਾਂ ਤੋਂ ਵੱਧ ਕੇ ਕੁਝ ਨਹੀਂ ਆਪ ਕੀ ਪੁਰਾ ਜੀ ਕੀ ਕਹਿਣਾ ਚਾਹ ਰਹੇ ਹੋ देखो सर जिथो ताई साडा पंजाब दी इकाई दा उत्थे दिल्ली सरकार ने कुछ आपदा एफीडेविट फाइल कर दिया होवे साडा पंजाब दी इकाई दा बिल्कुल साफ स्पष्ट स्टैंड होगा असी बीजेपी वांगू नहीं करांगे बिल्कुल साफ ते इत्थे मैं चैनल ते कह रहा साडा बिल्कुल साफ स्पष्ट स्टैंड होगा पानी दी एक एक बूंद दी जिहड़ी हैगी है असी पंजाब दी असी पंजाबी हां असी पंजाब दा देखांगे एंड दूसरी गल इह है जिहड़ी गल कह रहे हैं कलेर साहब ਵੀ ਅਸੀਂ ਕੰਸੈਂਟਰੇਟਰ ਦਿੱਤੇ ਆ ਇਹ ਸਾਰਾ ਕੁਝ ਐਸਜੀਪੀਸੀ ਦੀ ਵੀ ਉਹਦੇ ਵਿੱਚੋਂ ਜਾ ਰਿਹਾ ਹੈ ਨਹੀਂ ਨਹੀਂ ਐਸਜੀਪੀਸੀ ਨੇ ਅੱਜ ਕੀਤਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਦੱਸ ਰਹੇ ਹਾਂ ਦੇਖੋ ਐਸਜੀਪੀਸੀ ਦੇ ਜੋ ਜਾ ਰਿਹਾ ਤੁਸੀਂ ਕ੍ਰੈਡਿਟ ਲੈ ਲਓ ਕਲੇਰ ਸਾਹਿਬ ਅਸੀਂ ਕਿਵੇਂ ਰੋਕ ਸਕਦੇ ਹਾਂ ਕਿਉਂ ਅੱਡ ਅਸੀਂ ਕਿਵੇਂ ਰੋਕ ਸਕਦੇ ਹਾਂ ਅਸੀਂ ਕਿਵੇਂ ਰੋਕ ਸਕਦੇ ਹਾਂ ਤੁਹਾਨੂੰ ਕ੍ਰੈਡਿਟ ਲੈਣ ਦਿਓ ਜਦੋਂ ਤੁਸੀਂ ਐਸਜੀਪੀਸੀ ਤੁਹਾਡੇ ਕੰਟਰੋਲ ਚ ਹੈ ਤੁਹਾਡੇ ਪਰਿਵਾਰ ਦੇ ਕੰਟਰੋਲ ਚ ਹੈ ਅਸੀਂ ਕਿਵੇਂ ਰੋਕ ਸਕਦੇ ਹਾਂ ਤੁਹਾਨੂੰ ਕੰਟਰੋਲ ਨਹੀਂ ਹੈਗੀ ਜੀ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਜਿੱਤ ਕੇ ਆਏ ਨੇ ਲੋਕਾਂ ਨੇ ਵੋਟਾਂ ਪਾਈਆਂ ਕੋਈ ਕਬਜ਼ਾ ਨਹੀਂ ਹੋਇਆ ਹੋਇਆ ਸ਼੍ਰੋਮਣੀ ਜੀ ਅਸੀਂ ਤੁਹਾਨੂੰ ਕੁਝ ਕਹਿ ਅਸੀਂ ਤਾਂ ਤੁਹਾਨੂੰ ਕੁਝ ਵੀ ਨਹੀਂ ਸਕਦੇ ਚੜਾਵਾ ਚੜਿਆ ਕਿੰਨਾ ਗ੍ਰੰਥ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੰਨੇ ਸੜ ਗਏ ਕਿੰਨੇ ਗਵਾਚ ਗਏ ਅਸੀਂ ਤਾਂ ਪੁੱਛਣ ਜੋਗੇ ਹੀ ਨਹੀਂ ਹੈ ਅਸੀਂ ਤਾਂ ਕੁਝ ਕਹਿਣ ਜੋਗੇ ਹੀ ਨਹੀਂ ਹੈ ਠੀਕ ਇੱਕ ਮਿੰਟ ਪਲੀਜ਼ ਬੁਗੀ ਪੁਰਾ ਜੀ ਮੈਂ ਆ ਰਿਹਾ ਰਾਣਾ ਬਲਜੀਤ ਸਿੰਘ ਚਾਹਲ ਤੁਸੀਂ ਕੁਝ ਕਹਿਣਾ ਚਾਹ ਰਹੇ ਸੀ ਬੋਲੋ ਹਾਂਜੀ ਮੈਂ ਉਹੀ ਗੱਲ ਕਰ ਰਿਹਾ ਸੀਗਾ ਬੁਕਿੰਦਪੁਰਾ ਸਾਹਿਬ ਨੇ ਗੱਲ ਦਾ ਜਵਾਬ ਦਿੱਤਾ ਕਿ ਕਲੇਰ ਸਾਹਿਬ ਬੜੀ ਉੱਚੀ ਉੱਚੀ ਗੱਲਾਂ ਕਰਦੇ ਕਿ ਕੰਸੈਂਟਰੇਟਰ ਦੇ ਦਿੱਤੇ ਜਿਸ ਤਰ੍ਹਾਂ ਕੰਸੈਂਟਰੇਟਰ ਬਣਾਉਣ ਦਾ ਇੱਥੇ ਸਟਿੰਗ ਹੋਇਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ ਉਹ ਵੀ ਸਾਰਿਆਂ ਦੇ ਸਾਹਮਣੇ ਆ ਜਿੱਦਾਂ ਐਸਜੀਪੀਸੀ ਨੇ ਕੀਤਾ ਉਹਦਾ ਉਹ ਵੀ ਸਭ ਦੇ ਸਾਹਮਣੇ ਆ ਸੋ ਇਦਾਂ ਲੋਕਾਂ ਨੂੰ ਗਮਰਾਹ ਨਾ ਕਰੋ ਪੋਲਿਟਿਕਸ ਕਰਨੀ ਆ ਉਦਾਂ ਦੀ ਕਰੋ ਲੋਕ ਭਲਾਈ ਦੀਆਂ ਗੱਲਾਂ ਦੀ ਸੁਖਬੀਰ ਬਾਦਲ ਨੇ ਉਹ ਕਰਤਾ ਸੁਖਬੀਰ ਬਾਦਲ ਨੇ ਉਹ ਕਰਤਾ ਪੰਜਾਬ ਸਿਰ ਤਾਂ ਪਿਛਲੇ 10 ਸਾਲਾਂ ਚ ਕਰ ਜਾਓਗੇ ਬਾਦਲ ਦੀ ਰਾਣਾ ਬਲਜੀਤ ਸਿੰਘ ਰਾਣਾ ਬਲਜੀਤ ਸਿੰਘ ਚਾਹਲ ਉਹਨਾਂ ਦੀ ਨਾਕਾਮੀਆਂ ਉਹ ਤਾਂ ਬਾਹਰ ਬਹਿ ਗਏ ਆ ਤੁਹਾਡੀ ਤਾਂ ਸਰਕਾਰ ਹੈ ਇਹ ਵਜ਼ੀਫਾ ਸਕਾਲਰਸ਼ਿਪ ਵਾਲਾ ਮਾਮਲਾ ਸਰ ਐਸਸੀ ਸਕਾਲਰਸ਼ਿਪ ਵਾਲਾ ਅੱਜ ਤੱਕ ਤੁਹਾਡੇ ਤੋਂ ਸਰਕਾਰਾਂ ਜਵਾਬ ਮੰਗਦੀਆਂ ਪਈਆਂ ਉਹ ਵਿਦਿਆਰਥੀ ਜਵਾਬ ਮੰਗਦੇ ਪਏ ਆ ਤੁਸੀਂ ਕਹਿੰਦੇ ਅਸੀਂ ਗਰੀਬ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਆ ਤੁਸੀਂ ਕੀ ਕਰਤਾ ਸਰ ਕੇਪੀ ਸਿੰਘ ਜੀ ਪਹਿਲੀ ਮੇਰੀ ਗੱਲ ਸੁਣੋ ਜਦੋਂ ਤੁਸੀਂ ਮੈਨੂੰ ਸਵਾਲ ਕੀਤਾ ਸੀ ਉਦੋਂ ਮੈਂ ਸਵਾਲ ਤੁਹਾਨੂੰ ਇਹ ਕੀਤਾ ਸੀ ਕਿ ਬੜਾ ਸਵਾਲ ਗੰਭੀਰਤਾ ਵਾਲਾ ਪੋਲੀਟੀਕਲ ਪਾਰਟੀ ਤੇ ਪੋਲੀਟੀਕਲ ਸਟੈਂਡ ਤੋਂ ਪਾਸੇ ਹੋ ਕੇ ਗੱਲ ਕਰਨਾ ਨਹੀਂ ਕੋਈ ਪੰਜਾਬ ਦੀ ਗੱਲ ਆ ਹਮੇਸ਼ਾ ਪਾਰਟੀਆਂ ਨੇ ਵਾਅਦੇ ਲੈ ਕੇ ਸਾਨੂੰ ਬਚਾਉਣੇ ਚਾਹੀਦੇ ਜਿੱਥੇ ਸਕਾਲਰਸ਼ਿਪ ਸਕੈਂਡਲ ਵਾਲੀ ਗੱਲ ਹੋਈ ਸੀ ਉਹ ਵੀ ਮੈਂ ਚੈਨਲਾਂ ਦੇ ਉੱਪਰ ਆਖਿਆ ਕਿ ਉਹਦੀ ਵੀ ਸਰਕਾਰ ਜਵਾਬ ਦੇਹੀ ਆ ਉਹਦੇ ਬਾਰੇ ਵੀ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਦੂਸਰੀ ਗੱਲ ਮੈਂ ਪੁੱਛਣਾ ਚਾਹੁੰਦਾ ਮੈਨੂੰ ਪਤਾ ਨਹੀਂ ਕਰਜਾਊ ਹੁੰਦਾ ਗਿਆ ਬਾਦਲ ਪਰਿਵਾਰ 10 ਸਾਲਾਂ ਵਿੱਚ ਅਮੀਰ ਹੁੰਦਾ ਗਿਆ ਬਾਦਲਾਂ ਦੇ ਜਥੇਦਾਰ ਅਮੀਰ ਹੁੰਦੇ ਗਏ ਆ ਜਿਹੜਾ ਜਥੇਦਾਰ ਕੋਲਿਆਣੀ ਪਿੱਛੇ ਜੇ ਪੂਰਾ ਹੋਇਆ ਇਹਦੇ ਕੋਲੇ 2.5 ਕਿੱਲੇ ਜ਼ਮੀਨ ਸੀ 300 ਕਿੱਲਾ ਜ਼ਮੀਨ ਬਣਾ ਗਿਆ ਵੱਡੇ ਵੱਡੇ ਫਾਰਮ ਬਣਾ ਗਿਆ ਤੇ ਲੰਬੀ ਦੇ ਵਿੱਚ ਉੱਥੇ ਅਜੇ ਵੀ ਸੇਮ ਫਿਰਦੀ ਆ ਹਾਂ ਮਿਸਟਰ ਕਲੇਰ ਬੋਲੋ ਮੈਂ ਨਾ ਜੀ ਰਾਣਾ ਚਾਹਲ ਜੀ ਨੂੰ ਕਹਿੰਦਾ 4.5 ਸਾਲ ਹੋ ਗਏ ਫੜ ਕੇ ਅੰਦਰ ਦੇ ਦੇਣਾ ਸੀ ਜਾਂ ਹੋਰ ਜੇ ਕਿਸੇ ਨੇ ਗਲਤ ਕੰਮ ਕੀਤਾ ਫੜ ਲੈਣਾ ਸੀ ਨੰਬਰ 1 ਦੂਜੀ ਨੰਬਰ ਜਿਹੜੀ ਗੱਲ ਤੁਸੀਂ ਕਰਦੇ ਹੋ ਕਿ ਬਾਦਲਾਂ ਦੇ ਟਾਈਮ ਤਾਂ ਜਿਹੜਾ ਕਰਜ਼ਾ ਚੜਿਆ ਉਹ 10 ਸਾਲਾਂ ਦੇ ਵਿੱਚ 80,000 ਕਰੋੜ ਚੜਿਆ ਉਹਦੇ ਚ ਕੰਮ ਕਿੰਨੇ ਹੋਏ 에어ਪੋਰਟ ਬਣੇ ਬਿਜਲੀ ਸਰਪਲਸ ਹੋਈ ਸਾਰਾ ਰੋਡ ਨੈਟਵਰਕ ਬਣੇ ਯਾਦਗਾਰਾਂ ਬਣੀਆਂ ਤੁਹਾਡੇ 4.5 ਸਾਲ ਚ 1 ਲੱਖ ਕਰੋੜ ਦਾ ਕਰਜ਼ਾ ਚੜਿਆ ਤੇ ਇੱਕ ਇੱਟ ਤੱਕ ਨਹੀਂ ਤੁਸੀਂ ਲਾਈ ਇੱਕ ਇੱਟ ਇੱਕ ਕੋਈ ਕਲੇਰ ਸਾਹਿਬ ਤੁਹਾਡੀ ਪਾਰਟੀ ਇੱਕ ਇਲਜ਼ਾਮ ਲਾਉਂਦੀ ਹੈ ਕਿ ਜਿਹੜੀਆਂ ਇਤਿਹਾਸਿਕ ਯਾਦਗਾਰਾਂ ਬਣਾਈਆਂ ਉਹਨਾਂ ਨੂੰ ਮੌਜੂਦਾ ਸਰਕਾਰ ਸਾਂਭ ਨਹੀਂ ਰਹੀ ਜਿਹੜੇ 에어ਪੋਰਟ ਸਰ ਤੁਸੀਂ ਬਣਵਾਇਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ 에어ਪੋਰਟ ਸਾਡੀ ਸਰਕਾਰ ਵੇਲੇ ਬਣੇ ਆ ਉਹ ਸਰ ਕਮਾਊ ਪੁੱਤ ਹੈ 에어ਪੋਰਟ ਸਾਰੇ ਕੇਪੀ ਜੀ ਕਮਾਊ ਪੁੱਤ ਨਹੀਂ ਜਦੋਂ ਕਿਸੇ ਸੂਬੇ ਨੇ ਤਰੱਕੀ ਕਰਨੀ ਆ ਉਹ ਚ 3 ਮੇਨ ਇਨਗਰੀਡੀਐਂਟ ਬਹੁਤ ਜ਼ਰੂਰੀ ਹੈ ਇੱਕ ਉੱਥੇ 에어ਪੋਰਟ ਹੋਣੇ ਚਾਹੀਦੇ ਆ ਕਿਉਂਕਿ ਕਨੈਕਟੀਵਿਟੀ ਦੂਜਾ ਰੋਡ ਨੈਟਵਰਕ ਤੀਜਾ ਬਿਜਲੀ ਇਹ ਤਿੰਨੇ ਚੀਜ਼ਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ ਪਰ ਬਹੁਤ ਮਾਯੂਸੀ ਨਾਲ ਕਹਿਣਾ ਪੈਂਦਾ ਹੈ ਕਿ ਕਾਂਗਰਸ ਸਰਕਾਰ ਕੀਤੇ ਹੋਏ ਕੰਮਾਂ ਨੂੰ ਵੀ ਨਹੀਂ ਸਾਂਭ ਸਕੀ ਇਹਨਾਂ ਨੇ ਉਹ ਵੀ ਸਾਰਾ ਜਿਹੜਾ ਸੀਗਾ ਮਲੀਅਮੈਂਟ ਕਰਕੇ ਰੱਖਤਾ ਚਲੋ ਮੈਂ ਇੱਕ ਹੋਰ ਛੋੜਾ ਬ੍ਰੇਕ ਲਵਾਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਅਗਲੇ ਹਿੱਸੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਮੁੱਦੇ ਕਿਹੜੇ ਹੈਗੇ ਆ ਉਹਨਾਂ ਮੁੱਦਿਆਂ ਦੀ ਗੱਲ ਜਿਹੜੀ ਹੈ ਸਿਆਸਤ ਕਰਦੀ ਪਈ ਹੈ ਕਿ ਨਹੀਂ ਕਰਦੀ ਪਈ ਜਾਂ ਇਲਜ਼ਾਮ ਤਰਾਸ਼ੀਆਂ ਤੱਕ ਸਭ ਕੁਝ ਸੀਮਤ ਰਹਿ ਜਾਏਗਾ ਵਾਪਸ ਆ ਰਿਹਾ ਕਿ 2022 ਦੇ ਸਿਆਸੀ ਦੰਗਲ 'ਚ ਕਿਹੜੇ ਦਾਅ ਵਾਲਾ ਰੋਡ ਮੈਪ ਮੰਗਦਾ ਪੰਜਾਬ ਗੁਰਪ੍ਰੀਤ ਸਿੰਘ ਬੁਗੀਪੁਰਾ ਜੀ ਤੁਸੀਂ ਕਿਹਾ 300 ਯੂਨਿਟ ਅਸੀਂ ਮੁਫਤ ਬਿਜਲੀ ਦੇਵਾਂਗੇ ਜੇ ਤੁਹਾਡੇ ਤੋਂ ਇਹ ਸਵਾਲ ਕੀਤਾ ਜਾਵੇ ਕਿ ਪਰ ਯੂਨਿਟ ਤੁਸੀਂ ਬਿਜਲੀ ਦਾ ਕੀ ਸੋਚਿਆ
की भा दोगे पंजाब जो थोड़ी सरकार आ गई तो चलो वो तक जो देखो असी दो चीज़ा ने जिहड़ियां पर मंथ रेजिडेंशियल जिहड़े हैगे ने 300 यूनिट असी फ्री देवांगे वो जिहड़ियां उत्थे वर्कआउट हो जाणगियां उदों जदों समें दी सरकार होगी वर्कआउट होगी। भुगीपुरा जी भुगीपुरा जी आप पॉइंट टू पॉइंट चलिए सर तुसीं कोई अनाउंसमेंट की सर सोच समझ के की होगी ना डोमैसटिक नूं असीं किन्ने रुपए यूनिट देनी है कमर्शियल नूं किन्ना देना इंडस्ट्री नूं किन्ना देना सर वो दस दो ना बोलना चाहते सर केपी सिंह जी ये इस वेले दो चीज़ा ने आ जिहड़ियां ने एक हर घर नूं रिलीफ देनी है जिहड़ा कि तरह तरह करदा है महंगाई दे विच असीं ओह चीज़ दा स्टैप देता भी असीं करांगे किवें करना असीं करके दिखावांगे नहीं सर ब्लू प्रिंट तां दसो ना सर मैं तां तुहानूं सर मैं तां तुहानूं पुछदा नहीं पिया भुगीपुरा जी इह तां आम लोकां दा सवाल है सर इंडस्ट्री वाले सवाल वखरा करदे पए इक मिंट सर सुन लो ना सुन लो भुगीपुरा जी कमर्शियल वाले सवाल वखरा करदे पए आ ओह कहिंदे दिल्ली दे विच तुहाडे रेट ज़्यादा है उदू बाद डोमैसटिक नूं सस्ती बिजली दिती है जां फ्री दिती है 200 यूनिट दिते है इवें पंजाब वाला प्लान भी दस दो ना सर की हैगा मैनूं नहीं पता सर दर्शक पुछदे पए आ वर्ग देखो हर हर स्टेट दे आपदे टैरिफ प्लान्स हुंदे ने एक एक जनरल एक पॉलिसी हुंदी है जो टैरिफ प्लान साडे इत्थे मिनिमम कॉस्ट इंडस्ट्रियल नूं दित्ता जा सकदा है कमर्शियल नूं दित्ता जा सकदा उसी दा उस हिसाब नाल देवांगे यानी कि हर तुसीं इह गल कह रहे हो भुगीपुरा जी हर स्टेट दा आपदा एक टैरिफ प्लान हुंदा यानी कि पंजाब विच पंजाब दा मॉडल तुसीं दोगे दिल्ली मॉडल तां नहीं दोगे ना पंजाब नूं नहीं नहीं दिल्ली मॉडल असीं कहिंदे आ वी भ्रिष्टाचार मुक्त जिहड़ा हैगा उह दिल्ली मॉडल आ बेसिक एजुकेशन ते अपना फोकस रखना है वो दिल्ली मॉडल है असी हेल्थ ते फोकस रखना है वो दिल्ली मॉडल है सड़कां ते फोकस रखना है वो दिल्ली मॉडल है असी भ्रिष्टाचार नूं मुक्त ए तो मुक्त होना है ये दिल्ली मॉडल है बाकी ता हर स्टेट दी आपदियां ये सर तुसी हुण शुरू कहना शुरू कीता जे तुसी भुगीपुरा जी पंजाब नूं ये क्लीयर करो कि करप्शन फ्री नूं असी दिल्ली मॉडल कहने आ सर पंजाब जल्दी समझ जाऊगा तुहाडी गल मैं कह रहा जी थोड़े कोल इत्थे बैठा कह रहा हां चलो कह रहे जी ठीक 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 है सर प्रसमजीत सिंह ये सारे सर अनाउंसमेंट करी जाते इस तो पहला भी 2017 वाले मैनीफेस्टो चक लो तुम 2012 वाले चक लो जिंद कई 25 लाख रुजगार की गल की गई है जिंद नशा मुक्त पंजाब होर पंजाब चीज़ा सर नौ नकाती प्रोग्राम मेरे को बड़िया चीज़ा सर दसन प्रसमजीत सिंह सर ये जोड़े दावे है ज वादे है जोड़े किए जाते हैं उन्होंने लागू करने लिए सर ये जोड़ा चोन मैनीफेस्टो है वो लीगल होना चाहिए यही हल है इस तुम अलावा होर कोई हल नहीं जिंदा जो दिल करता सर कह दो इलैक्शन जाने तो पहला देखो मैनू समझ नहीं आती एक बार सुखबीर बादल होना ने अकाली दल के प्रधान ये गल कही सी कि यह जिहड़ा चोन मैनीफेस्टो है लीगल डाकूमेंट होना चाहिए ता कि जितण तो बाद जे पार्टी सरकार बनाउण तो बाद मुकरे तो उन्होंने कोर्ट के खिंचया जा सके उन्होंने जवाबदेही तय की जा सके ये तो हुण तिन्ने वड्डियां पार्टियां के नुमाइंदे बैठे आ क्यों नहीं कहिंदे कि होना चाहिए ता कि फिर ये सोच समझ के अपने जिहड़े वादे ते दावे करनगे ते रिसोर्सेज भी नाल दसणगे कि साडे साधन की होणगे मैं ते कल सुन के हैरान रह गया मैं एक सीनियर IAS अफसर नाल बैठा सी भी जिहड़े लोग कहिंदे आ कि दारू तो असीं 20,000 करोड़ रुपया सरकारी दारू वेचण ला के इकट्ठा कर लांगे उह कहिंदे दसो सानूं कित्थों किवें इकट्ठा होऊगा जिहड़े हुण ऑक्शन कंपीटीटिव ऑक्शन हो रही है उहदे चों 1,000-2,000 करोड़ वध जाऊगा बाकी ते सब एवें हवा च छड्डी जांदे उह रेता बजरी दा कहिंदे जी 10,000 करोड़ रुपया उह कहिंदे कित्थों आ 2,000 करोड़ रुपये तो वध रेता बजरी नहीं हुण जे तुसीं 1,000 दा वेच सकदे आ जे सरकारी कर लो तुसीं इन्ना ते महंगा रेता बजरी नहीं कर सकते ना कि लोगों नूं सीमेंट नालों वध जिहड़ा रेता महंगा मिले जिहड़ा कि नैचुरल मिलना वो जानी सारिया पार्टियां अपना जो गपौड़ संख्या छड़ी तुरियां जांदियां कोई कैलकुलेशन नहीं कोई तरातल ते नहीं मैं निक्की जी गल पहली जिहड़ी डिबेट चल रही है बड़ी सेंसिटिव डिबेट है दो निक्के कमेंट करने एक तो जिहड़े भुगीपुरा जी कहिंदे कि असीं अपने फैसले आप करांगे पाणियां बारे अपनी गल साडे यूनिट दा अलग होऊ ताडे यूनिट दा ते अलग होऊगा पर की तुसीं MLA दी लिस्ट आप फाइनल करोगे कि केजरीवाल करूगा जिहड़ा केजरीवाल एक छोटे जे बिल की अनाउंसमेंट करने लई भी 300 यूनिट असी फ्री देंगे आप आउंदा जे कुंवर विजय प्रताप सिंह नूं जॉइन कराउणा कोई एडा वड्डा ते कोई तीर नहीं सीगा वह आप आउंदे आ जिथे ताडी हर गल दे विच वह आप बैठे आ ते तुहानूं वह किवें उह सारा अपना कुछ कर देणगे पहलां सोचण वाली गल थोड़ा सोचण दा मुद्दा क्योंकि असी मुद्दा है क्योंकि असी भुगत चुके हैं अगली गल बड़ी मैं मैनूं बड़ी एक दुख ना कहनी पै रही है KP सिंह जी मैनूं टाइम भावें दोहरे ना दिओ मैं इत्थे नाल गल खत्म करदा वो गल यह है कि की हुण किसी नूं सरकारी नौकरी जां कोई भी पाएदार नौकरी लैण लई किसी बंदे नूं इक नूं शहीद करना पऊगा फिर उन्हां नूं हैल्थ इंश्योरेंस मिलेगी की हुण
ਆਪਾਂ ਜਿਸ ਤਰ੍ਹਾਂ ਅੱਗੇ ਕਰਦੇ ਆ ਕਿ ਫਾਰਮਰ ਸੁਸਾਈਡ ਕਰਦੇ ਆ ਤੇ ਆਪਾਂ ਉਹਨਾਂ ਨੂੰ 10 ਲੱਖ ਦਾ ਜਾਂ ਜੋ ਵੀ ਰੁਪਈਏ ਦਾ ਵਾਅਦਾ ਕਰਦੇ ਆ ਕੀ ਇਹ ਸੁਸਾਈਡ ਕਰਨ ਲਈ ਇਨਸੈਂਟਿਵ ਆ ਜਾਂ ਉਹਨਾਂ ਦੀ ਕੋਈ ਮਦਦ ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਅਸੀਂ ਪੰਜਾਬ ਨੂੰ ਸਵਾਰਨਾ ਚਾਹੁੰਦੇ ਆ ਜਾਂ ਅਸੀਂ ਲੋਕਾਂ ਦੇ ਦਰਦ ਨੂੰ ਵੇਚ ਕੇ ਵੋਟਾਂ ਤਿਆਰ ਕਰਨੀਆਂ ਚਾਹੁੰਦੇ ਆ ਲੋਕਾਂ ਦੇ ਦੁੱਖ ਦਰਦ ਦੇ ਉੱਤੇ ਉਹਨਾਂ ਦੇ ਉੱਤੇ ਇਹ ਦੱਸ ਕੇ ਕਿ ਦੇਖੋ ਅਸੀਂ ਤੁਹਾਡੇ ਭਲਾਈ ਕਰਨ ਆਏ ਆ ਸਾਡੇ ਨਾਲੋਂ ਵੱਡਾ ਕੋਈ ਪੈਰੋਕਾਰ ਨਹੀਂ ਦਿਓ ਉਹਨਾਂ ਨੂੰ ਵੀ ਦਿਓ ਪਰ ਬਾਕੀ ਜਿਹੜੇ ਮਿਹਨਤ ਕਰ ਰਹੇ ਆ ਜਿਨ੍ਹਾਂ ਦੇ ਪੁੱਤ ਪੜ੍ਹੇ ਹੋਏ ਆ ਇਹਨਾਂ ਦੀਆਂ ਪੜ੍ਹਾਈ ਕੀਤੀ ਆ ਉਹਨਾਂ ਦੀ ਤੁਸੀਂ ਗੱਲ ਨਹੀਂ ਕਰਦੇ ਜਿਹੜੇ ਬਾਕੀ ਧੱਕੇ ਖਾ ਰਹੇ ਜਿਹੜੇ ਲੋਕ ਇਸ ਤਰੀਕੇ ਨਾਲ ਨਾ ਪਾਲਿਸੀਆਂ ਨੂੰ ਤੈਅ ਕਰੋ ਕਿ ਤੁਸੀਂ ਸ਼ਰੇਆਮ ਲੋਕਾਂ ਦੀ ਹੱਤਕ ਤੇ ਬੇਇੱਜ਼ਤੀ ਤੇ ਉਹਨਾਂ ਦੀ ਜਿਹੜੀ ਜਿਹੜੀ ਸਵੈ ਅਭਿਮਾਨ ਆ ਉਹਨਾਂ ਤੇ ਚੋਟ ਮਾਰ ਰਹੇ ਆ ਇੰਜ ਨਹੀਂ ਹੋਣਾ ਚਾਹੀਦਾ ਕਲੀਅਰ ਸਾਹਿਬ ਪ੍ਰਸਮਜੀਤ ਸਿੰਘ ਦਾ ਬਹੁਤ ਸੰਜੀਦਾ ਸਵਾਲ ਆ ਤੇ ਮੈਂ ਉਮੀਦ ਕਰਦਾ ਕਿ ਸੰਜੀਦਾ ਜਵਾਬ ਤੁਸੀਂ ਦੇਵੋਗੇ ਪ੍ਰਸਮਜੀਤ ਸਿੰਘ ਇੱਕ ਮਿੰਟ ਸਰ ਸੁਣ ਲਓ ਨਾ ਕਲੀਅਰ ਸਾਹਿਬ ਉਹਨਾਂ ਨੇ ਇਕੱਲਾ ਤੁਹਾਡੀ ਪਾਰਟੀ ਦਾ ਨਹੀਂ ਕਿਹਾ ਸਰ ਉਹਨਾਂ ਨੇ ਸਾਰੇ ਸਿਆਸਤਦਾਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਲੋਕਾਂ ਦੇ ਦਰਦਾਂ ਨੂੰ ਵੇਚਦੇ ਪਏ ਹੋ ਬੋਲੀ ਲਾਉਂਦੇ ਪਏ ਉਹਨਾਂ ਦੀ ਕਲੀਅਰ ਸਾਹਿਬ ਨਹੀਂ ਜੀ ਦੇਖੋ ਪ੍ਰੋਫੈਸਰ ਸਾਹਿਬ ਬਹੁਤ ਸਿਆਣੇ ਨੇ ਪਰ ਅੱਜ ਇਹਨਾਂ ਦੀ ਗੱਲ ਨਾਲ ਮੈਂ ਕਤਈ ਸਹਿਮਤ ਨਹੀਂ ਇਹ ਜਿਹੜੀ ਗੱਲ ਕਹਿੰਦੇ ਆ ਕਿ ਸ਼ਹੀਦ ਤੇ ਨੌਕਰੀ ਜਿਹੜੇ ਲੋਕ ਦੇਸ਼ ਤੇ ਜਾਨ ਵਾਰ ਕੇ ਆਉਂਦੇ ਆ ਉਹਨਾਂ ਨੂੰ ਵੀ ਅਸੀਂ ਨੌਕਰੀ ਦਿੰਦੇ ਹਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਦੀ ਬੋਲੀ ਲਾ ਰਹੇ ਹਾਂ ਇਹ ਪਰਿਵਾਰ ਨੂੰ ਇੱਕ ਆਸਰਾ ਹੈ ਔਰ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਦਿੱਲੀ ਬਾਰਡਰਾਂ ਤੇ ਨੇ ਉਹ ਵੀ ਲੜਾਈ ਲੜ ਰਹੇ ਨੇ ਉਹ ਪੰਜਾਬ ਦੀ ਸੂਬੇ ਦੀ ਕਿਸਾਨੀ ਦੀ ਲੜਾਈ ਲੜ ਰਹੇ ਨੇ ਅਗਰ ਉੱਥੇ ਕੋਈ ਸ਼ਹੀਦੀ ਪ੍ਰਾਪਤ ਕਰਦਾ ਤਾਂ ਉਹ ਪਰਿਵਾਰਾਂ ਦਾ ਮੁੱਲ ਨਹੀਂ ਹੈਗਾ ਇਹ ਪਰਿਵਾਰਾਂ ਨੂੰ ਸਹਾਰਾ ਸੋ ਮੈਂ ਪ੍ਰੋਫੈਸਰ ਮਨਜੀਤ ਸਿੰਘ ਜੀ ਨੂੰ ਕਹੂੰਗਾ ਕਿ ਆਪਣੇ ਸ਼ਬਦ ਕਿਰਪਾ ਕਰਕੇ ਇਸ ਗੱਲ ਤੇ ਇੰਨੀ ਤੇ ਵਾਪਸ ਲੈ ਲੈਣ ਔਰ ਜਿਹੜੀ ਦੂਸਰੀ ਗੱਲ ਹੈ ਤੁਸੀਂ ਥੋੜਾ ਜਿਹਾ ਨੂੰ ਡਿਫਾਈਨ ਵੀ ਕਰ ਦਿਓ ਕਲੀਅਰ ਜੀ ਕਲੀਅਰ ਜੀ ਇੱਕ ਮਿੰਟ ਕਲੀਅਰ ਸਾਹਿਬ ਸੁਣ ਲਈਏ ਕਲੀਅਰ ਸਾਹਿਬ ਇੱਕ ਮਿੰਟ ਆ ਰਿਹਾ ਕਲੀਅਰ ਸਾਹਿਬ ਇੱਕ ਮਿੰਟ ਕਰਦੇ ਆ ਕਲੀਅਰ ਸਾਹਿਬ ਇੱਕ ਮਿੰਟ ਕਲੀਅਰ ਜੀ ਕਿਸੇ ਦੀ ਕਲੀਅਰ ਸਾਹਿਬ ਇੱਕ ਮਿੰਟ ਕਲੀਅਰ ਸਾਹਿਬ ਇੱਕ ਮਿੰਟ ਪ੍ਰਸਮਜੀਤ ਸਿੰਘ ਕੁਝ ਕਹਿਣਾ ਚਾਹ ਰਿਹਾ ਇੱਕ ਮਿੰਟ ਆਪਾਂ ਲੈ ਲਈਏ ਕਲੀਅਰ ਸਾਹਿਬ ਕਲੀਅਰ ਸਰ ਡਾਕਟਰ ਕਲੀਅਰ ਸਾਹਿਬ ਇੱਕ ਮਿੰਟ ਲੈ ਲਈਏ ਆਪਾਂ ਇੱਕ ਮਿੰਟ ਕਲੀਅਰ ਸਾਹਿਬ ਇੱਕ ਮਿੰਟ ਰੁਕ ਜਾਓ ਪਲੀਜ਼ ਪਰਿਵਾਰ ਦੇ ਵਿੱਚ ਇੱਕ ਨੂੰ ਜੀ ਨੂੰ ਜਿਹੜੀ ਆ ਨੌਕਰੀ ਦੇਣੀ ਚਾਹੀਦੀ ਆ ਅਸੀਂ ਉਹਦੇ ਨਾਲ ਸਹਿਮਤ ਆ ਪਰ ਜਿਸ ਕਿਸਮ ਨਾਲ ਇਹਨਾਂ ਗੱਲਾਂ ਨੂੰ ਇਲੈਕਸ਼ਨ ਮੁੱਦਾ ਬਣਾਇਆ ਜਾ ਰਿਹਾ ਹੁਣ ਵਾਲੀ ਸਰਕਾਰ ਕਿਉਂ ਨਹੀਂ ਦਿੰਦੀ ਬਈ ਸਰਕਾਰੀ ਖਜ਼ਾਨੇ ਚੋ ਸਾਰਾ ਪੈਸਾ ਜਾਣਾ ਹੁਣ ਵਾਲੀ ਸਰਕਾਰ ਕਿਉਂ ਨਾ ਦੇਵੇ ਜੇ ਸਰਕਾਰੀ ਖਜ਼ਾਨੇ ਚੋ ਜਾਣਾ ਅਗਲੀ ਸਰਕਾਰ ਕਿਉਂ ਦਊਗੀ ਬਈ ਠੀਕ ਅੱਜ ਉਹਨਾਂ ਦੇ ਸ਼ਹੀਦ ਹੋਏ ਅੱਜ ਉਹਨਾਂ ਨੂੰ ਪੈਸੇ ਦੀ ਲੋੜ ਆ ਅੱਜ ਕੋਈ ਇਹਦੀ ਵਿਰੋਧਤਾ ਨਹੀਂ ਕਰ ਰਿਹਾ ਇਸੇ ਤਰੀਕੇ ਨਾਲ ਜੇ ਤੁਸੀਂ ਇਹ ਸਮਝੋ ਕਿ ਅਸੀਂ ਵਿਰੋਧਤਾ ਕਰ ਰਹੇ ਹਾਂ ਕਿ ਜਿਨ੍ਹਾਂ ਦੇ ਘਰ 'ਚ ਕੋਈ ਸੁਸਾਈਡ ਹੋ ਗਿਆ ਉਹਨਾਂ ਨੂੰ 10 ਲੱਖ ਰੁਪਈਆ ਜਾਂ 20 ਲੱਖ ਰੁਪਈਆ ਦਾ ਕੰਪਨਸੇਸ਼ਨ ਨਹੀਂ ਹੋਣਾ ਚਾਹੀਦਾ ਕੋਈ ਨਹੀਂ ਕਹਿ ਰਿਹਾ ਨਹੀਂ ਹੋਣਾ ਚਾਹੀਦਾ ਮੈਂ ਇਹ ਕਹਿੰਦਾ ਕਿ ਇਹਨੂੰ ਇਸ ਤਰੀਕੇ ਨਾਲ ਵੇਚਣਾ ਨਹੀਂ ਚਾਹੀਦਾ ਇਸ ਨੂੰ ਵੋਟਾਂ ਦਾ ਇੱਕ ਲੋਭ ਨਹੀਂ ਦੇਣਾ ਚਾਹੀਦਾ ਰਾਣਾ ਬਲਜੀਤ ਸਿੰਘ ਚਹਿਲ ਹੋ ਸਕਦਾ ਕਿ ਅਕਾਲੀ ਦਲ ਤੁਹਾਡੇ ਤੇ ਇੱਕ ਪ੍ਰੈਸ਼ਰ ਪਾ ਰਿਹਾ ਹੋਵੇ ਤੁਸੀਂ ਉਸ ਪ੍ਰੈਸ਼ਰ ਨੂੰ ਸਮਝ ਹੀ ਨਹੀਂ ਰਹੇ ਉਹ ਤਾਂ ਕਹਿੰਦੇ ਸਾਡੀ ਸਰਕਾਰ ਆਊਗੀ ਤਾਂ ਕਰਾਂਗੇ ਮੈਂ ਤਾਂ ਸਾਰੇ ਪਹਿਲਾ ਸਵਾਲ ਤੁਹਾਨੂੰ ਕਰ ਚੁੱਕਿਆ ਰਾਣਾ ਬਲਜੀਤ ਸਿੰਘ ਚਹਿਲ ਤੁਸੀਂ ਕਿਉਂ ਨਹੀਂ ਕਰਦੇ ਪਏ ਤੋ ਕੇਪੀ ਸਿੰਘ ਜੀ ਇਹ ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ ਅਸੀਂ ਇਸ ਉਸ ਬੰਦੇ ਦੇ ਆ ਕੇ ਉਸ ਪਾਰਟੀ ਦੇ ਪ੍ਰਧਾਨ ਦੇ ਪ੍ਰੈਸ਼ਰ ਥੱਲੇ ਨਹੀਂ ਕੰਮ ਕਰਦੇ ਨਾ ਕੈਪਟਨ ਸਾਹਿਬ ਤੇ ਇੰਨਾ ਪ੍ਰੈਸ਼ਰ ਹੈ ਕਿ ਜਿਹੜਾ ਬੰਦਾ 10 ਸਾਲ ਪੰਜਾਬ ਦਾ ਨਾਸ ਮਾਰ ਗਿਆ ਕੈਪਟਨ ਸਾਹਿਬ ਨੂੰ ਪਹਿਲਾਂ ਇੱਕ ਇੰਟਰਵਿਊ ਅੱਜ ਤੋਂ 6-7 ਸਾਲ ਪਹਿਲਾਂ ਪੇਪਰ ਦੇ ਵਿੱਚ ਚੱਲੀ ਸੀ ਜਿਹਦੇ ਵਿੱਚ ਉਦੋਂ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਬੀਮਾ ਜਦੋਂ ਸੁਸਾਈਡ ਫਾਰਮਰਸ ਕਰ ਰਹੇ ਸੀਗੇ ਕਿ ਜੀ ਇੰਨਾ ਕੈਪਟਨ ਸਾਹਿਬ ਸੁਖਬੀਰ ਸਿੰਘ ਬਾਦਲ ਇੰਨਾ ਦਿੰਦਾ ਸੀ ਤੁਸੀਂ ਕਿੰਨਾ ਦਿਓਗੇ ਕੈਪਟਨ ਸਾਹਿਬ ਦਾ ਉਹੀ ਜਵਾਬ ਸੀ ਜੋ ਪ੍ਰੋਫੈਸਰ ਮਨਜੀਤ ਸਿੰਘ ਨੇ ਦਿੱਤਾ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਦਿਸ ਇਜ਼ ਅ ਟਾਈਮ ਟੂ ਫਾਈਂਡ ਆਊਟ ਅ ਰੀਜ਼ਨਸ ਕਾਰਨ ਭਾਲਣ ਦੀ ਲੋੜ ਹੈ ਕਿ ਕਿਸਾਨ ਕਿਉਂ ਮਰ ਰਿਹਾ ਇਹ ਕਰਨ ਦੀ ਲੋੜ ਨਹੀਂ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਦੀਆਂ ਬੋਲੀਆਂ ਲਾਈਏ ਜਾਂ ਉਹਨਾਂ ਦੇ ਉੱਤੇ ਸਿਆਸਤ ਕਰੀਏ ਸੋ ਏਦਾਂ ਦਾ ਨਹੀਂ ਹੋਣਾ ਚਾਹੀਦਾ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਇਹ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਨਾ ਜੇ ਅਸੀਂ ਐਜ਼ ਅ ਯੂਥ ਰਿਪ੍ਰੈਜ਼ੈਂਟੇਟਿਵ ਪਾਰਟੀਆਂ ਦੇ ਵਿੱਚ ਹੈਗੇ ਆ ਸਾਨੂੰ ਪੰਜਾਬ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਉਹੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜੋ ਅਕਾਲੀ ਦਲ ਚਲਾ ਰਿਹਾ ਜੋ ਕਾਂਗਰਸ ਪੁਰਾਣੇ ਟਾਈਮਾਂ ਤੋਂ ਚਲਾ ਰਹੀ ਹੈ ਸੋਚਣਾ ਪੈਣਾ ਪੰਜਾਬ ਦੀ ਨਸਲ ਕਿਵੇਂ ਬਚੂਗੀ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾ ਕੇ ਦੇਣ ਦੀ ਲੋੜ ਆ ਇਹਨਾਂ ਨੂੰ ਕਿਸਾਨੀ ਦੇ ਵਿੱਚ ਡਾਈਵਰਸੀਫਿਕੇਸ਼ਨ ਦੀ ਲੋੜ ਆ ਪਹਿਲਾਂ ਨਾ ਕਹਿ ਦਈਏ ਜੀ ਜੇ ਗੜੇ ਪੈ ਗਏ ਤਾਂ ਅਸੀਂ ਆਹ ਮੁਆਵਜ਼ਾ ਦੇਵਾਂਗੇ ਉਹਨਾਂ ਜਿਹੜੀ ਫਸਲ ਗੜਿਆਂ ਨਾਲ ਤਬਾਹ ਹੁੰਦੀ ਆ ਉਹ ਤੋਂ ਬਿਨਾਂ ਜੇ ਫਸਲ ਹੋਰ ਬਜਵਾ ਦਈਏ
चलो बड़ा बड़ा महत्वपूर्ण सवाल है। मैं एक छोटा ब्रेक लेके वापस आऊँगा। नस्लों फसलों का मामला है, जो नस्लों फसलों का मामला हो उदो एजेंडा पंजाब कितना हैगा, सवाल तो यही है। पंजाब के मुद्दों की गल हो रही है जो सिर्फ सियासत की जा रही है, तो वह सियासत की जा रही है जिहड़ी सियासत दे नाल वोटां पै जाण, सिर्फ सवाल तो यही है। संजीदगी वाली सियासत है या नहीं, सवाल यह है। वापस आ रहे 2022 के सियासी दंगल च किहड़े दा वाला रोड मैप मंगदा पंजाब। बुगी भरा तुसीं कोई सलाह दे दो पंजाब दे विच वास्ते, तुसीं जो तुहाडी पार्टी खड़ी हुई सी ते ओ पार्टी ने ऐलान कीता सीगा कि सत्ता बदलन लई आए हैं, सियासत बदलन आए हैं, उहदा मुहांदरा बदलन आए हैं, तुसीं किहड़ा मुहांदरा बदलन जा रहे हो? देखो जी गल यह है, मैं फिर दोबारा उहदे ते फोकस करदा। प्रोफेसर मनजीत सिंह होरां ने भी एक गल रैफरेंस दिता है, एक आईएएस अफसर साहब दा, वी उह कह रहे ने वी इह चीज़ां दा पॉसीबल ही नहीं है। मैगनीट्यूड करप्शन का इन्ना ज्यादा है कि असी इमेजिन ही नहीं कर सकते। जिहड़ियां चीज़ां खजाने दे विच जाणियां चाहुंदियां ने उह तां जा ही नहीं रहियां, भावें उह कोई भी माफिया, ये माफिया शब्द ठीक है पिछले अपना आ गया तकरीबन 15 सालों तो, मैं इहदे ते कोई जाति कमेंट नहीं करता। पंजाब नूं डबोण वाली जिहड़ी हैगी आ अफसरशाही है, अफसरशाही दे उहनां ते कदी गलत कर सकदी जिन्ना तकर उहनां नूं सियासी बैक ना होवे। सियासी बैक देखदे आ ते साडियां नस्लां भी खराब होणगियां ते साडियां फसलां भी खराब होणगियां। असी नस्लां भी बचाउणियां, असी फसलां भी बचाउणियां, असी नशियां तों बचाउणियां, एंड लोकां दे वेलफेयर ते पैसे लाउणे आ। ठीक ठीक ठीक, करके एक मैनूं सारे भी दस दिओ बुगी पुरा जी, दिल्ली मर्डर वाली गल तो तुसीं कहता भी असी माफिया राज करके गल कह रहे हैं, करप्शन फ्री करके। जिहड़ा खेती प्रधान सूबा पंजाब है सर, इहदे लई तुहाडी खेती नीति की है? क्योंकि तुसीं मौजूदा सरकार नूं इह सवाल कीता सीगा कि MSP तुसीं क्यों नहीं तय करदे, तुसीं क्यों नहीं दिंदेगे, ये तुसीं भी लैके आ रहे हो सर चोण मैनीफेस्टो विच MSP तुसीं दोगे, तुसीं तय करोगे? बुगीपुरा जी देखो गल ये है KP सिंह जी के नलायकी जिहड़ी हैगी है 1966 की जिहड़ी गल कर रहे हैं, मैं अगे भी इत्थे TV चैनल्स ते गल दर्शकों के सामने लैके आना है भी जदों इंडिया नूं सरप्लस लोड सी, अपना लोड सी की डेफिसिट सीगा, अनाज की लोड सी, तो इन्होंने मिनीमम सपोर्ट प्राइस अनाउंस करता पर किसी भी वेले इन्होंने लीगलाइज नहीं किया। उहदे नाल सारे हिंदुस्तान नूं एक्सप्लॉइट किया, सिर्फ तो सिर्फ पंजाब ते हरियाणे दे विच जिहड़ा MSP रह गया, इन्हों दोनों स्टेटा ने आपदे ते इन्ना करजा चाढ़ लिया। तो अपना पंजाब ने खास तौर पर, क्योंकि गल पंजाब की करनी, क्योंकि जेड़ा बजट है इन्हें इन्ना चाहिए नहीं हुंदा, इन्होंने इन्हीं मुश्किलों के स्टेट को पाता कि इन्हों कढ़िया किवें जावे। बिल्कुल कढ़ांगे सारिआं नालों, पहलां तां असीं करप्शन वाले सिस्टम से बैठ के करांगे, जो साडे आपदे रिसोर्स है पिछे हटना चाह रही, क्योंकि तुहानूं वी पता कि वायबल नहीं हैगा। पंजाब सिर बड़ा करजा, स्टेट गवर्नमेंट है जिहड़ा, वो सब कुछ नहीं कर सकदी, ना प्रोक्योरमेंट कर सकती है, ना MSP अनाउंस कर सकती है। तुहानूं वी लगदा हुण अहसास होना शुरू हो गया बुगीपुरा जी, आपका बयान वापस लै लो ना, सारे च कि दिक्कत है, गलती हो जाती है पार्टी तो? नहीं जी नहीं नहीं नहीं, हाँ देखो गल ये है असीं आपदे सारे रिसोर्स द्वारा उन्हें रीजुविनेट करके देखो जो बदल जाता तो साल एक साल ची सिस्टम जो ओवरहाल हो जाता, सारी उम्र तो नहीं किसी अपना एक्सपेक्ट कर सकते। ठीक ठीक है कलेर साहब, कलेर साहब पंजाब दा करजा पंजाब नूं आर्थिक तौर ते लीह ते लियाउण दे लई अकाली दल कोल कोई प्लान हैगा सर? KP जी सब तो वड्डा प्लान है उरे सही गवर्नेंस दा। अज जो सूबे दे माड़े हालात ने, 4.5 साल की माड़ी गवर्नेंस भी उहदे च इक बहुत वड्डा कारण है। और सूबे नूं जिदां मैं पहले ही कहा है कि सूबे दे विच इन्वेस्टमेंट आउणी चाहीदी है, उहदे लई इहनूं जिहड़ा असीं चीज़ां कीतीआं सी, बिजली सरप्लस, रोड नैटवर्क, हवाई अड्डे, ये सारा कुछ सूबे दे विच इन्वेस्टमेंट लियाउण लई सी, और सूबे दे विचला जिहड़ा व्यापार है उहनूं वधाउण लई सी, और सूबा ही तरक्की करूगा। और एक गल नाल मैं प्रोफेसर मनजीत सिंह जी नाल सहमत हाँ, इन्होंने गल कही कि सरकार नूं अज करना चाहीदा, असीं भी मानदे हाँ, और असीं पहला मंग इही कीती सी कांग्रेस तों ही कीती सी कि नौकरियां दो। हुण जे कांग्रेस फेल हो गई पूरे तरीके नहीं कर सकी, सो असीं वादा कीता कि असीं करके देंगे। साडे कोल दो ही चीज़ां ने, या तां कांग्रेस करदी
ਜੇ ਕਾਂਗਰਸ ਨਹੀਂ ਕਰੂਗੀ ਤਾਂ ਅਸੀਂ ਤਾਂ ਕਰਾਂਗੇ ਕਰਾਂਗੇ ਕਲੇਰ ਸਾਹਿਬ ਇੱਕ ਆਮ ਆਦਮੀ ਪਾਰਟੀ ਦੀ ਨੁਮਾਇੰਦਾ ਜਥੇਬੰਦੀ ਹੈ ਕਲੇਰ ਸਾਹਿਬ ਇੱਕ ਆਮ ਆਦਮੀ ਪਾਰਟੀ ਵਾਰ-ਵਾਰ ਗੱਲ ਕਹਿੰਦੀ ਹੈ ਮਾਫੀਏ ਤੇ ਅਸੀਂ ਕਾਬੂ ਪਾਉਣਾ ਨਕੇਲ ਕਸਣੀ ਹੈ ਲੀਕੇਜ ਰੋਕਣੀ ਹੈ ਤੁਸੀਂ ਇਹ ਗੱਲ ਕਿਉਂ ਨਹੀਂ ਕਹਿ ਪਾ ਰਹੇ ਕਲੇਰ ਸਾਹਿਬ ਮੈਂ ਜਿੱਥੇ ਜਦੋਂ ਗਵਰਨੈਂਸ ਦੀ ਗੱਲ ਕਰਦਾ ਕੇਪੀ ਜੀ ਇਹ ਗਵਰਨੈਂਸ ਦਾ ਹੀ ਪਾਰਟ ਹੈ ਅਗਰ ਕੋਈ ਲੀਕੇਜ ਹੈ ਸਰਕਾਰ ਦਾ ਰੈਵਨਿਊ ਘਟ ਰਿਹਾ ਹੈ ਤਾਂ ਇਹਦਾ ਮਤਲਬ ਇਹ ਹੈਗਾ ਕਿ ਸਰਕਾਰ ਦੀ ਅਫਸਰਸ਼ਾਹੀ ਦੇ ਉੱਤੇ ਚੈੱਕ ਨਹੀਂ ਹੈਗਾ ਜਿਹਦੇ ਕਰਕੇ ਸਰਕਾਰ ਨੂੰ ਨੁਕਸਾਨ ਹੋ ਰਿਹਾ ਹੈ ਇਹ ਗਵਰਨੈਂਸ ਦੇ ਵਿੱਚ ਆਉਂਦੀਆਂ ਸਾਰੀਆਂ ਚੀਜ਼ਾਂ ਲੀਕੇਜ ਨੂੰ ਰੋਕਣਾ ਹੀ ਇੱਕ ਗਵਰਨੈਂਸ ਹੈ ਰਾਣਾ ਬਲਜੀਤ ਸਿੰਘ ਚਹਿਲ ਲੀਕੇਜ ਨੂੰ ਰੋਕਣਾ ਅਕਾਲੀ ਦਲ ਵਿੱਚ ਆਉਂਦਾ ਹੈ ਆਮ ਆਦਮੀ ਪਾਰਟੀ ਵਿੱਚ ਆਉਂਦੀ ਹੈ ਤੁਸੀਂ ਕਿਉਂ ਨਹੀਂ ਚਾਹੁੰਦੇ ਚਹਿਲ ਸਾਹਿਬ ਤੇ ਲੀਕੇਜ ਹੋ ਹੀ ਜਾਂਦੀ ਆ ਦੇਖੋ ਕੇਪੀ ਸਿੰਘ ਜੀ ਫਿਰ ਉਹੀ ਗੱਲ ਜਿਸ ਤਰ੍ਹਾਂ ਫਿਰ ਗੱਲ ਆ ਜਾਂਦੀ ਹੈ ਜਿਹੜੀ ਪੋਲੀਟੀਕਲ ਸ਼ੈਲਟਰ ਦੀ ਗੱਲ ਆ ਜਿਵੇਂ ਇਹਨਾਂ ਨੇ ਆਪ ਵਾਲਿਆਂ ਨੇ ਕਹੀ ਪਿਛਲੇ 10 ਸਾਲਾਂ ਤੋਂ ਅਫਸਰਾਂ ਨੂੰ ਆਪ ਤਾਂ ਹੀ ਇਦਾਂ ਦੀਆਂ ਪਾਰ ਕੀਤੀਆਂ ਇਹਨਾਂ ਨੇ ਹਿੱਸੇ ਇੱਥੋਂ ਇਸ ਥਾਣੇ ਚੋਂ ਇੰਨਾ ਹਿੱਸਾ ਜਾਂਦਾ ਇਸ ਥਾਣੇ ਚੋਂ ਐਸਐਸਪੀ ਨੂੰ ਉਹ ਮੈਨੂੰ ਇਸ ਵੇਲੇ ਜਿਹੜਾ ਇਹ ਟਾਈਮ ਆ ਕੈਪਟਨ ਸਾਹਿਬ ਵੀ ਫੇਲ ਰਹੇ ਇਸ ਚੀਜ਼ ਦੇ ਵਿੱਚ ਜਿਹੜੇ ਕੱਪ ਪੰਜਾਬੀ ਚ ਕਹਿੰਦੇ ਨੇ ਛਾਨਣਾ ਲਾਉਣਾ ਛਾਨਣਾ ਕੈਪਟਨ ਸਾਹਿਬ ਤੋਂ ਵੀ ਨਹੀਂ ਲੱਗਿਆ ਉਹ ਲੀਕੇਜ ਦਾ ਕਾਰਨ ਹੀ ਇਹ ਆ ਅਫਸਰ ਆਪਦੀਆਂ ਮਨਮਰਜ਼ੀਆਂ ਕਰੀ ਜਾਂਦੀਆਂ ਬਿਊਰੋਕਰੇਸੀ ਆਪਦੀਆਂ ਮਨਮਰਜ਼ੀਆਂ ਕਰੀ ਜਾਂਦੀਆਂ ਹੁਣ ਅਕਾਲੀ ਦਲ ਦੇ ਵਿੱਚ ਜਿਵੇਂ ਮੈਂ ਸਾਡਾ ਏਰੀਆ ਲਾ ਲਓ ਮੈਂ ਬਾਹਰ ਨਹੀਂ ਜਾਂਦਾ ਜਿੰਨੀ ਗੱਲ ਮੈਂ ਦੇਖੀ ਹੋਈ ਉਨੀ ਕਰ ਸਾਡੇ ਏਰੀਆ ਦੇ ਅੱਗੇ ਅਸੀਂ ਗੱਲ ਕਰਦੇ ਐਸਐਚ ਉੱਪਰ ਬੈਠਿਆ ਮੈਂ ਕਿਹਾ ਯਾਰ ਹੁਣ ਤੂੰ ਬੜਾ ਇੰਡੀਪੈਂਡੈਂਟਲੀ ਕੰਮ ਕਰ ਰਿਹਾ ਨਾ ਪਿਛਲੇ ਵਾਰੀ ਦੇ ਕੀ ਚੱਕਰ ਸੀ ਉਹ ਕਹਿੰਦਾ ਜੀ ਹਿੱਸੇਬੰਦੀਆਂ ਬੰਦ ਰੱਖੀਆਂ ਸੀ ਇਹਨਾਂ ਨੇ ਜਿੰਨਾ ਚਿਰ ਉਹ ਹਿੱਸੇਬੰਦੀਆਂ ਨੈਕਸਸ ਜਿਹੜਾ ਪੋਲੀਟੀਕਲ ਬੰਦਿਆਂ ਦੇ ਦੂਜਿਆਂ ਦੇ ਵਿੱਚੋਂ ਨਹੀਂ ਟੁੱਟਦਾ ਕਲੇਰ ਸਾਹਿਬ ਹੱਸ ਕੇ ਨਾ ਦਿਖਾਓ ਪੰਜਾਬ ਦੇ ਲੋਕਾਂ ਨੂੰ ਸਭ ਪਤਾ ਅੱਜ ਤੁਸੀਂ ਲੱਖ ਵਾਰੀ ਜਾਣਦੇ ਹੋ ਨਾ ਜਦ ਸੁਖਬੀਰ ਸਿੰਘ ਬਾਦਲ ਨੇ ਜੇ ਇੱਕ ਕਮੈਂਟ 300 ਬਿਜਲੀ ਵਾਲੇ ਆਪ ਵਾਲੇ ਤੇ ਕੀਤਾ ਸੀ ਉਹਦੇ ਥੱਲੇ ਤੁਸੀਂ ਕਮੈਂਟ ਪੜ੍ਹਨੇ ਸੁਖਬੀਰ ਸਿੰਘ ਬਾਦਲ ਨੂੰ ਕਿੰਨੇ ਮਿਲੇ ਆ ਜਿੱਦਣ ਭਾਜਪਾ ਦੇ ਨਾਲ ਬੀਐਸਪੀ ਨਾਲ ਗਠਜੋੜ ਕੀਤਾ ਸੀ ਉਹ ਦਿਨ ਪੜ੍ਹਨਾ ਸੀ ਵੈਨ ਯੂ ਆਰ ਸਿਟਿੰਗ ਔਨ ਅ ਮੀਡੀਆ ਪਲੇਟਫਾਰਮ ਤੁਸੀਂ ਵੀ ਜ਼ਰੂਰ ਕਮੈਂਟ ਪੜਿਆ ਕਰੋ ਕਿਉਂਕਿ ਕਮੈਂਟ ਸਾਨੂੰ ਧਰਾਤਲ ਤੋਂ ਦੱਸਦੇ ਆ ਵੀ ਲੋਕਾਂ ਦੀਆਂ ਭਾਵਨਾਵਾਂ ਠੀਕ ਠੀਕ ਨਾਲ ਇਹ ਵੀ ਦੱਸ ਦਵਾਂ ਕਿ ਸੋਸ਼ਲ ਮੀਡੀਆ ਨੇ ਸਰਕਾਰ ਨਹੀਂ ਬਣਾਉਣੀ ਪੰਜਾਬ ਦੇ ਵਿੱਚ ਇਹ ਵੀ ਗੱਲ ਯਾਦ ਰੱਖਿਓ ਸਾਰੀਆਂ ਸਿਆਸੀ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਲਾਸਟ ਕਮੈਂਟ ਸਰ ਤੁਹਾਡੇ ਚਾਹੀਦੇ ਆ ਪ੍ਰੋਫੈਸਰ ਮਨਜੀਤ ਸਿੰਘ ਇਹ ਪਾਰਟੀਆਂ ਜਿਹੜੀਆਂ ਉਹ ਸੰਜੀਦਾ ਹੈ ਖੇਤੀ ਦੇ ਮੁੱਦੇ ਤੇ ਸਰ ਮੇਰਾ ਸਵਾਲ ਇਸ ਕਰਕੇ ਪ੍ਰੋਫੈਸਰ ਮਨਜੀਤ ਸਿੰਘ ਜਦੋਂ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣਦੀ 2017 ਦੇ ਵਿੱਚ ਇਹਨਾਂ ਨੇ ਕਿਹਾ ਸੀ ਖੇਤੀ ਨੀਤੀ ਆਊਗੀ ਵੱਖਰੀ ਖੇਤੀ ਨੀਤੀ ਦੀ ਗੱਲ ਹੋਊਗੀ ਜੋ ਖੇਤੀ ਨੀਤੀ ਦੀ ਗੱਲ ਹੁੰਦੀ ਹੈ ਖੇਤੀਬਾੜੀ ਦੀ ਗੱਲ ਹੁੰਦੀ ਹੈ ਕਿਸਾਨਾਂ ਦੀ ਗੱਲ ਹੁੰਦੀ ਹੈ ਉਦੋਂ ਫੈਡਰਲ ਸਟਰਕਚਰ ਦੀ ਸੰਘੀ ਢਾਂਚੇ ਦੀ ਗੱਲ ਹੁੰਦੀ ਹੈ ਤੇ ਸੰਘੀ ਢਾਂਚੇ ਦੇ ਮੁੱਦੇ ਤੇ ਇਹ ਤਿੰਨੇ ਪਾਰਟੀਆਂ ਦੇ ਅੱਗੇ ਸਵਾਲ ਖੜੇ ਆ ਪਰ ਇਹਨਾਂ ਕੋਲ ਜਵਾਬ ਨਹੀਂ ਹੈਗਾ ਸਰ ਮੈਂ ਹੁਣ ਵੀ ਕਹਿ ਰਿਹਾ ਪ੍ਰਸਮਜੀਤ ਸਿੰਘ ਦੇਖੋ ਦੋ ਪਾਰਟੀਆਂ ਲਈ ਤੇ ਬਹੁਤ ਔਖਾ ਆ ਜਿਹੜੀਆਂ ਸੈਂਟਰ ਚੋਂ ਚੱਲਦੀਆਂ ਆ ਉਹ ਸੰਘੀ ਢਾਂਚੇ ਦੀ ਬਹੁਤੀ ਗੱਲ ਨਹੀਂ ਕਰਨਗੀਆਂ ਨਹੀਂ ਤੇ ਜਦੋਂ ਧਾਰਾ 370 ਹਟੀ ਸੀ ਕਿਹੜੀ ਪਾਰਟੀ ਕਿੱਥੇ ਖੜੀ ਸੀਗੀ ਉਹਦੇ ਚ ਅਕਾਲੀ ਦਲ ਵੀ ਪਹਿਲੇ ਮਜਬੂਰੀ ਵਸ ਕਿਉਂਕਿ ਨਾਲ ਰਲੇ ਹੋਏ ਸੀ ਉੱਥੇ ਹੀ ਖੜੇ ਸੀਗੇ ਅਸੀਂ ਉਦੋਂ ਵੀ ਕਿਹਾ ਸੀਗਾ ਇਹਦੇ ਨਾਲੋਂ ਮਾੜਾ ਅਕਾਲੀ ਦਲ ਦੇ ਇਤਿਹਾਸ ਵਿੱਚ ਹੋਰ ਕੋਈ ਕਾਲਾ ਕੰਮ ਹੋ ਨਹੀਂ ਸਕਦਾ ਪਰ ਹੁਣ ਇਹਨਾਂ ਨੇ ਉੱਥੋਂ ਜੇ ਫ੍ਰੀ ਹੋਇਆ ਜੇ ਡਟ ਕੇ ਲੜਨ ਇਹਨਾਂ ਨੂੰ ਲੜਨਾ ਚਾਹੀਦਾ ਆ ਜਿੱਥੇ ਸੰਘੀ ਢਾਂਚਾ ਦਾ ਮਤਲਬ ਹੀ ਇਹ ਹੈ ਕਿ ਸੂਬਿਆਂ ਨੂੰ ਵਾਧੇ ਅਧਿਕਾਰ ਜੇ ਕੋਈ ਸੂਬਿਆਂ ਦੀਆਂ ਪਾਰਟੀਆਂ ਨਹੀਂ ਕਰਨਗੀਆਂ ਜਿਹੜੀਆਂ ਰੀਜਨਲ ਪਾਰਟੀਆਂ ਤੇ ਫਿਰ ਦੂਜਾ ਕੌਣ ਕਰੂਗਾ ਕੇਂਦਰੀ ਵਾਲੀਆਂ ਪਾਰਟੀਆਂ ਕਦੀ ਨਹੀਂ ਕਰਨਗੀਆਂ ਉਹਨਾਂ ਦੇ ਪ੍ਰਾਇਓਰਟੀਜ਼ ਪ੍ਰੋਗਰਾਮ ਹੋਰ ਹੈਗੇ ਆ ਰਹੀ ਗੱਲ ਕਿ ਜਿਹੜੇ ਸਾਰੇ ਵਾਅਦੇ ਆ ਕੇਪੀ ਸਿੰਘ ਇਹ ਬੜੇ ਅਫਸੋਸ ਦੀ ਗੱਲ ਆ ਸਾਨੂੰ ਇਲੈਕਸ਼ਨ ਸੁਧਾਰ ਤੇ ਕਰਨੇ ਪੈਣਗੇ ਮੈਂ ਤੁਹਾਨੂੰ ਬਰੀਫ 'ਚ ਇਹ ਗੱਲ ਕਹਿ ਦਿੰਦਾ ਕਿ ਸਾਡੇ ਡੈਮੋਕਰੇਸੀ ਨਾਂ ਦੀ ਹੈ ਵੋਟਾਂ ਪਾਉਣੀਆਂ ਇੱਕ ਰਿਚੁਅਲ ਹੈ ਇੱਕ ਬਿਲਕੁਲ ਰਵਾਇਤ ਬਣੀ ਹੋਈ ਹੈ ਅਸਲ ਮਾਨੇ 'ਚ ਜਦੋਂ ਸੱਤਾ ਆ ਜਾਂਦੀ ਆ ਪੂਰੀ ਦੀ ਪੂਰੀ ਰਜਵਾੜਾ ਸ਼ਾਹੀ ਵਾਂਗੂ ਵਰਤੀ ਜਾਂਦੀ ਆ ਹਰ MLA ਇੱਥੇ ਮਿਸਲਦਾਰ ਆ ਹਰ ਚੀਫ ਮਿਨਿਸਟਰ ਇੱਥੇ ਮਹਾਰਾਜਾ ਤੇ ਹਰ ਕੈਬਨਿਟ ਵਾਲੇ ਰਾਜੇ ਆ ਜਿਹੜੇ ਮਿਨਿਸਟਰ ਆ ਸਾਡੇ ਹਰ ਚੀਜ਼ ਛੋਟੀ ਤੋਂ ਛੋਟੀ ਜਿਹੜੀ ਆ ਭਾਵੇਂ ਕਹਿੰਦੇ ਸੂਈ ਤੱਕ ਦੀ ਚੀਜ਼ ਆ ਬਿਨਾਂ MLA ਦੇ ਦਸਖਤ ਤੋਂ ਬਗੈਰ ਕਿਤੇ ਉਹ ਅੱਗੇ ਗੱਲ ਤੁਰ ਜੇ ਫਾਈਲ ਤੁਰ ਜੇ ਸਵਾਲ ਪੈਦਾ ਹੁੰਦਾ ਕਦੇ ਨਹੀਂ ਸਾਰੀਆਂ ਕੀ ਪੰਚਾਇਤਾਂ ਦੀਆਂ ਕੀ ਲੋਕਲ ਬਾਡੀਜ਼ ਦੀਆਂ ਸਾਰੀਆਂ ਸੱਤਾ ਜਿਹੜੀਆਂ ਸਾਰੇ ਫੈਸਲੇ ਕਰਨ ਦੀਆਂ ਸ਼ਕਤੀਆਂ ਆ ਕਿਸੇ ਕਿਸਮ ਦੀਆਂ ਕਿਸੇ ਕੋਲ ਨਹੀਂ ਛੱਡੀਆਂ ਸਾਰੀਆਂ ਇਹਨਾਂ ਨੇ ਕੰਸਨਟ੍ਰੇਟ ਕੀਤੀਆਂ ਪਿਓਰ ਤੇ ਪਿਓਰ ਫਿਊਡਲ ਸਿਸਟਮ ਚੱਲ ਰਿਹਾ ਔਰ ਆਹ ਜਿਹੜਾ ਡਰਾਮਾ 5 ਸਾਲਾਂ ਬਾਅਦ ਹੁੰਦਾ ਮੈਨੂੰ ਲੱਗਦਾ ਲੋਕ ਕਾਫੀ ਜਾਗਰੂਕ ਹੋ ਗਏ ਆ ਉਹ ਐਤਕੀ ਇਸ ਕੰਪੇਨ 'ਚ ਵੱਡੇ ਪੱਧਰ ਤੇ ਸ਼ਾਮਿਲ ਹੋ ਰਹੇ ਆ ਜਵਾਬ ਦਿਓ ਹਿਸਾਬ ਦਿਓ ਫਿਰ ਵੋਟ ਮੰਗਿਓ ਕੱਲਾ ਛੋਟੀਆਂ ਮੋਟੀਆਂ ਪੁਰਾਣੇ ਤਰੀਕੇ ਨਾਲ ਲਾਲਚ ਤੇ ਲੋਭ ਦੇ ਕੇ ਭੁਲੇਖੇ ਪਾ ਕੇ ਛਲਾਵੇ ਦੇ ਕੇ ਮੇਰਾ ਖਿਆਲ ਹੀ ਲੋਕ ਛੇਤੀ ਛੇਤੀ ਉਸ ਛਲਾਵੇ 'ਚ ਆਉਣ ਵਾਲੇ ਹਾਂਜੀ ਚਲੋ ਬਹੁਤ ਧੰਨਵਾਦ ਪ੍ਰਸਮਨਜੀਤ ਸਿੰਘ ਤੁਹਾਡਾ ਰਾਣਾ ਬਲਜੀਤ ਸਿੰਘ ਚਾਲ ਤੁਹਾਡਾ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ ਭੋਗੀਪੁਰਾ ਤੁਹਾਡਾ ਬਹੁਤ ਧੰਨਵਾਦ ਅਰਸ਼ਦੀਪ ਸਿੰਘ ਕਲੇਰ ਤੁਹਾਡਾ ਬਹੁਤ ਧੰਨਵਾਦ ਸਵਾਲ ਅਸੀਂ ਕੀਤਾ ਸੀ ਪੰਜਾਬ 'ਚ ਕਿਹੜੇ ਕਾਰਡ ਨਾਲ ਕੁਰਸੀ ਮਿਲੇਗੀ ਅਤੇ ਕਿਹੜਾ ਰੋਡ ਮੈਪ ਮੰਗਦਾ ਪੰਜਾਬ ਰਸਮ ਮਨਜੀਤ ਸਿੰਘ ਨੇ ਅਖੀਰ ਵਿੱਚ ਇਹ ਗੱਲ ਕਹਿ ਦਿੱਤੀ ਹੈ ਕਿ ਲੋਕ ਇਸ ਵੇਲੇ ਸਿਆਣੇ ਆ ਲੋਕਾਂ ਨੂੰ ਪਤਾ ਕਿ ਕਿਸ ਤਰੀਕੇ ਨਾਲ ਵੋਟ ਪਾਉਣੀ ਹੈ ਕਿਹੜਾ ਹਿਸਾਬ ਮੰਗਣਾ ਅਤੇ ਪਾਵਰ ਤੋਂ ਫਾਰਮਰ ਤੱਕ ਸਿਆਸਤ ਦਾ ਏਜੰਡਾ ਕੀ ਹੈ ਤੁਸੀਂ ਖੁਦ ਸਮਝਦਾਰ ਹੋ
हजे असी भविख तो पहला ही यह चर्चा छेड़ ली है। तो यह चर्चा छेड़ना मतलब यह कि तुहानू पहला पता लग जाए कि किहड़े किहड़े कार्ड तुहाडे अगे सिट्टे जाणगे, तुसी किहड़ा किहड़ा कार्ड चुकना, तो किहड़ा किहड़ा हिसाब मंगना। बहुत धन्यवाद।